जसटीवी देख रहे हो तुसीं, मैं केपी सिंह तुहाडा स्वागत करदा। टू द पॉइंट अक्सर तुसीं स्टूडियो च देखदे हो, पर लगातार टू द पॉइंट शो है वह बाबे नानक की धरती तो, डेरा बाबा नानक तो मैं तुहाडे नाल साझा करदा आ रहा। जस पंजाबी की टीम, जस टीवी की टीम तुहाडे नाल साझा करती आ रही है। 550 साल प्रकाश पुरब दी तुहानू बहुत बहुत मुबारक। ये 550 साल के इत्थे समागम हो रहे हैं सुल्तानपुर लोधी, श्री गुरु नानक देव जी धरती जिथे ये सारे समागम करवाए जा रहे हैं। गुरु नानक दरबार हाल से मैं अगे खड़ा जिथे मुख पंडाल हैगा, संगत का हजूम है। वो ये नहीं गा कि अज प्रकाश पुरब के समागम मनाए गए है, इतों तक सीमित हैगा। संगत का हजूम है, लगातार वाधा पिया, सैलाब है जिहड़ा वो लगातार वाधा पिया। इत्थे असी कई शख्सियतों नाल गलबात करन दी कोशिश कीती है, जिथे इस असी नहीं चाहते कि ये समागम दे हद है जी उतों तक सीमित होकर रह जाए कि असी करतारपुर लांघे तो अगे की सोचना हैगा, श्री करतारपुर साहब तो बाद अगे की सोचना हैगा, दोहां मुल्कां दे विचाले शांति का सुनेहा जिहड़ा उस बारे किन्ना असी सोचना हैगा, तो इस इलाकों के विकास बारे किन्ना सोचना हैगा। इत्थे जिहड़े वख वख वर्गों ने अपना अपना योगदान पाया, चाहे किसी ने कला के जरिए योगदान पाया, चाहे वह किसी होर वर्ग की शख्सियत हैगी है, चाहे वह समाजिक वर्ग है, चाहे वह सियासी वर्ग हैगा, जां जिहड़ी आम संगत हैगी। असी हर नाल हर नाल गलबात करन दी कोशिश कीती हैगी है, ते इन्हां कोशिशां दे विचाले बहुत सारे सवाल है जिहड़े तुहाडे मनां दे विच हैगे, उन्हां दे जवाब लैण दी कोशिश कीती है। ते अज भी कई सियासी शख्सियतों नाल ते कई जिहड़े मैंबर पार्लीमेंट आ जिहड़े बाहरों आए हैगे आ, उन्हां नाल गलबात करन दी कोशिश कीती हैगी है, कलाकारां नाल गलबात करन दी कोशिश कीती हैगी है। पेश है साडी खास पेशकश टू द पॉइंट बाबे नानक की धरती तो। बाबे नानक के प्रकाश पुरब दी पहला तो तुहानू बहुत मुबारक, की कहना चाहोगे संगत को? सब तो पहला जी सारे बहुत बहुत मुबारक गुरु नानक देव जी के प्रकाश उत्सव दियाँ। सो बड़ा भागा वाला दिन है अज्ज, सो मैं भी अपने आप में बड़ा भागा वाला समझदा कि अज इस दिहाड़े से मैं भी अज दर्शन करने का मौका मिले सुल्तानपुर लोधी साहब। सो बड़ा वधिया लग रहा जी। तुसीं एक गाने दे विच भी भूमिका निभाई हैगी है जी, तुसीं दो बोलो सुना दो आप दे भाजी। वो वधिया सारे ने गाया सीगा, सो उहदा भी वधिया लगता है, सो इदां नहीं मैनूं हुण क्योंकि 10 सिंगर ने गाया ना। असीं तुहाडे दर्शक जिहड़े तुहाडे चाहण वाले सुनना चाहुंदे तुहाडे मूहरे, दर्शकां नूं कहो यूट्यूब ते सुन लो जाके। ਉਹ ਐਕਚੁਅਲੀ 10 ਸਾਡੇ 8-10 ਸਿੰਗਰ ਨੇ ਸੀ, ਉਹ ਸਾਰਿਆਂ ਨੇ ਇੱਕ ਇੱਕ ਲਾਈਨ ਗਾਈ ਹੈ, ਅਤੇ ਜਿੰਨੀਆਂ ਲਾਈਨਾਂ ਤੁਹਾਡੀਆਂ ਤੁਸੀਂ? ਨਹੀਂ ਮੇਰਾ ਤਾਂ ਵਿੱਚ 9 ਸਿੰਗਰਾਂ ਦੇ ਵਿੱਚ ਤੁੱਕਾ ਲੱਗ ਗਿਆ, ਉਹ ਸਿੰਗਰ ਤਾਂ ਉਹਨੇ ਸਾਰੇ। ਸੋ ਮੈਂ ਬੜਾ ਖੁਸ਼ ਨਸੀਬ ਸਮਝਦਾ ਜੀ, ਮੈਂ ਉਸ ਧਾਰਮਿਕ ਗੀਤ ਦਾ ਜਿਹੜਾ ਛੋਟਾ ਜਿਹਾ ਇੱਕ ਪਾਰਟ ਬਣਿਆ, ਸੋ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ, ਮਾਣ ਵਾਲੀ ਗੱਲ ਹੈ। ਔਰ ਵੈਸੇ ਮੈਂ ਜਦੋਂ ਵੀ ਪੱਗ ਬੰਨੀ ਹੈ ਮੈਨੂੰ ਬੜਾ ਵਧੀਆ ਫੀਲ ਹੁੰਦਾ, ਇੱਕ ਰਾਜੇ ਵਾਲੀ ਫੀਲਿੰਗ ਆਉਂਦੀ ਪੱਗ ਬੰਨ ਕੇ। ਸੋ ਬੜਾ ਵਧੀਆ ਲੱਗਾ ਜੀ, ਮੈਂ ਵੀ ਉਸ ਧਾਰਮਿਕ ਗੀਤ ਦਾ ਜਿਹੜਾ ਛੋਟਾ ਜਿਹਾ ਪਾਰਟ ਬਣ ਸਕਿਆ, ਸੋ ਵਧੀਆ ਲੱਗ ਰਿਹਾ। ਇਕੱਲੇ ਆਏ ਹੋ? ਹਾਂਜੀ ਇਕੱਲੇ ਆਏ ਹੋ? ਇੱਥੇ ਨਹੀਂ, ਰਾਜੂ ਵੀ ਆਇਆ ਨਾਲ ਮੇਰੇ। ਭਾਬੀ ਆਈ ਹੈ? ਨਹੀਂ ਉਹ ਨਹੀਂ ਆਏ ਜੀ, ਉਹ ਬੰਬੇ ਨੇ, ਬਾਕੀ ਮੇਰੀ ਹੋਰ ਪਰਿਵਾਰ ਆਇਆ ਮੇਰਾ ਜੀ। ਜੀ ਸਿੱਧੂ ਭਾਈ ਨਾਲ ਮੁਲਾਕਾਤ ਹੋਈ? ਸਿੱਧੂ ਭਾਈ ਨਾਲ ਕੋਈ ਗੱਲਬਾਤ ਹੋਈ? ਕਰਤਾਰਪੁਰ ਲਾਂਘੇ ਜ਼ਰੀਏ ਜਾ ਕੇ ਮੱਥਾ ਟੇਕ ਕੇ ਆਏ, ਕਿ ਉਹਨਾਂ ਨੇ ਆਪਦੇ ਤਜਰਬੇ ਸਾਂਝੇ ਕੀਤੇ ਤੁਹਾਡੇ ਨਾਲ? ਨਹੀਂ ਮੇਰੀ ਸਿੱਧੂ ਭਾਈ ਨਾਲ ਹੁਣ ਨਹੀਂ ਮੁਲਾਕਾਤ ਹੋਈ ਰੀਸੈਂਟਲੀ, ਪਰ ਵੈਸੇ ਗੱਲਬਾਤ ਹੁੰਦੀ ਰਹਿੰਦੀ ਹੈ। ਪਰ ਬੜੀ ਵਧੀਆ ਗੱਲ ਹੈ ਜੀ, ਸਾਰਿਆਂ ਨੂੰ ਮੁਬਾਰਕ ਕਰਤਾਰਪੁਰ ਲਾਂਘਾ ਜਿਹੜਾ ਖੁੱਲ੍ਹਿਆ, ਬੜੀ ਵਧੀਆ ਗੱਲ ਹੈ, ਇੱਕ ਬੜਾ ਵਧੀਆ ਸੰਦੇਸ਼ ਗਿਆ ਪੂਰੇ ਵਰਲਡ ਨੂੰ। ਔਰ ਗੁਰੂ ਨਾਨਕ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਹੈ, ਸਿਰਫ ਪੰਜਾਬੀ ਨਹੀਂ ਮਨਾ ਰਹੇ ਜਾਂ ਇੰਡੀਆ 'ਚ ਨਹੀਂ ਮਨਾ ਰਹੇ, ਬਲਕਿ ਤੁਸੀਂ ਅਗਰ ਦੇਖੋ ਤਾਂ ਵਾਸ਼ਿੰਗਟਨ DC ਤੱਕ, ਤੁਸੀਂ ਅਮੈਰੀਕਾ ਦੇਖ ਲਓ, ਯੂਰਪ ਦੇਖ ਲਓ, ਕਿਉਂਕਿ ਬਾਬਾ ਨਾਨਕ ਸਭ ਦੇ ਸਾਂਝੇ ਨੇ। ਸੋ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਇਸ ਜਨਮ ਦਿਹਾੜੇ 'ਤੇ ਉਹਨਾਂ ਦੇ ਜਨਮ ਦਿਹਾੜੇ ਕਰਕੇ ਜਿਹੜਾ ਪੂਰੀ ਦੁਨੀਆ ਜਿਹੜੀ ਅੱਜ ਇੱਕੋ ਹੀ ਲੱਗਦੀ ਹੈ। ਕਪਿਲ ਸ਼ਰਮਾ ਨੇ ਕਦੋਂ ਜਾਣਾ ਸ਼੍ਰੀ ਕਰਤਾਰਪੁਰ ਸਾਹਿਬ? ਮੈਂ ਜ਼ਰੂਰ ਜਲਦੀ ਜਾਵਾਂਗਾ ਜੀ, ਹੁਣ ਤਾਂ ਲਾਂਘਾ ਖੁੱਲ੍ਹ ਗਿਆ, ਹੁਣ ਕਦੀ ਵੀ ਜਾ ਸਕਦੇ ਹਾਂ। ਸੋ ਮੇਰੀ ਵੀ ਬੜੀ ਤਮੰਨਾ, ਸੋ ਹਾਲੇ ਤਾਂ ਮੈਂ ਇਕੱਲਾ ਆਇਆ, ਤੋ ਨੈਕਸਟ ਟਾਈਮ ਜਦੋਂ ਪੂਰੀ ਫੈਮਿਲੀ ਨਾਲ ਆਵਾਂਗਾ ਤਾਂ ਉਦੋਂ ਜ਼ਰੂਰ ਜਾਵਾਂਗੇ ਜੀ ਮੱਥਾ ਟੇਕਣ। ਆਖਰੀ ਸਵਾਲ, ਇਧਰਲੇ ਪੰਜਾਬ ਅਤੇ ਇਧਰਲੇ ਪੰਜਾਬ ਤੋਂ ਉਧਰਲੇ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਕਪਿਲ ਦੇਵ? ਮੈਂ ਕਹਾਂਗਾ ਵੀ ਠੰਡ ਆ ਰਹੀ ਹੈ ਅਤੇ ਰਜਾਈਆਂ ਕੱਢ ਲਓ ਅਤੇ ਧੁੱਪ ਲਵਾ ਲਓ। ਸੋ ਮੈਂ ਸਾਰੇ ਉੱਧਰਲੇ ਪੰਜਾਬ ਦੇ ਲੋਕ ਨੇ ਜਿਹੜੇ, ਔਰ ਸਾਡੇ ਪੰਜਾਬ ਦੇ ਇੱਕ ਹੀ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਰਤਾਰਪੁਰ ਲਾਂਘਾ ਖੁੱਲ੍ਹਣ ਦੇ ਕਰਕੇ, ਜਿਹੜਾ ਇੱਕ ਹੋਰ ਪ੍ਰੇਮ ਭਾਈਚਾਰਾ ਹੋਰ ਵੀ ਆਲਰੇਡੀ ਹੈਗਾ ਹੀ ਹੈ, ਹੋਰ ਵਧੇਗਾ। ਸੋ ਉੱਥੋਂ ਦੇ ਲੋਕ ਵੀ ਬੜਾ ਪਿਆਰ ਕਰਦੇ ਨੇ, ਸੋ ਸਾਰਿਆਂ ਨੂੰ ਮੁਬਾਰਕਬਾਦ। ਸੋ ਬਾਬਾ ਨਾਨਕ ਜੀ ਨੇ ਜਿਹੜੀ ਉਹਨਾਂ ਦੀ ਆਈਡੀਓਲੋਜੀ ਹੈ, ਜਿਹੜੇ ਉਹਨਾਂ ਨੇ ਯੂਨੋ ਸਿੱਖਿਆਵਾਂ ਸਾਨੂੰ ਦਿੱਤੀਆਂ, ਕਾਸ਼ ਅਸੀਂ ਸਾਰੇ ਉੱਤੇ ਅਮਲ ਵੀ ਕਰ ਸਕੀਏ ਅਤੇ ਦੁਨੀਆ ਜਿਹੜੀ ਹੋਰ ਖੂਬਸੂਰਤ ਹੋ ਜਾਏਗੀ। ਅਸੀਂ ਵੀ ਦੁਆ ਕਰਦੇ ਹਾਂ ਤੁਸੀਂ ਐਵੇਂ ਖੁਸ਼ੀਆਂ ਬਣਦੇ ਰਹੋ। ਥੈਂਕ ਯੂ ਵੀਰ ਜੀ, ਥੈਂਕ ਯੂ ਸੋ ਮਚ, ਸ਼ੁਕਰੀਆ, ਬਹੁਤ ਸ਼ੁਕਰੀਆ। ਇਹ ਸਨ ਕਪਿਲ ਸ਼ਰਮਾ,
मशहूर कमेडियन जिहड़े कि अपने अंदाज दे विच हर गल कहिंदे इन्हां नूं महारत हासिल है। तो इस वक्त सुल्तानपुर लोधी श्री गुरु नानक देव जी की धरती उत्थे नतमस्तक होण आए हैं। तो इन्होंने कहा कि सारे इवें खुशियां मंडते रहो, तो जिवें ये खुशियां मंडते पे है असी भी यही दुआ करते हैं कि प्रकाश पुरब के मौके इहो जिहा प्रकाश फैले कि सारे खुशियां दे विच ही रहन, किसी नूं गम नसीब ना होवे, खुशियां दी रहमत है जिहड़ी उहनां ते बख्शी जावे। इस वक्त हर्षदीप साडे नाल मौजूद है कि उहनूं समझण की कोशिश करते हैं, प्रकाश पुरब के मौके आए है कि हर्षदीप जी प्रकाश पुरब दी तुहानूं बहुत मुबारक। ਤੁਹਾਨੂੰ ਜੀ ਤੁਹਾਨੂੰ ਵੀ ਗੁਰਪੁਰਬ ਦੀ ਸਾਰੇ ਦਰਸ਼ਕਾਂ ਨੂੰ ਲੱਖ ਲੱਖ ਵਧਾਈਆਂ। ਤੁਹਾਨੂੰ ਬਹੁਤ ਸੁਣਿਆ ਜਾ ਰਿਹਾ ਪ੍ਰਕਾਸ਼ ਪੁਰਬ ਦੇ ਮੌਕੇ 'ਤੇ, ਅਤੇ ਜੇ ਤੁਸੀਂ ਇਸ ਵਕਤ ਲਾਈਵ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਤਾਂ ਬਹੁਤ ਚੰਗਾ ਲੱਗੇ ਸਰ ਦਰਸ਼ਕ। ਜੀ ਜ਼ਰੂਰ, ਮੈਂ ਦਰਸ਼ਕਾਂ ਨੂੰ ਮੈਂ ਸਭ ਤੋਂ ਪਹਿਲਾਂ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਧਾਰਮਿਕ ਗੀਤ ਮੈਂ ਰਿਲੀਜ਼ ਕੀਤਾ ਸੀ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਅਤੇ ਅੱਜ ਗੁਰਪੁਰਬ ਦੇ ਮੌਕੇ 'ਤੇ ਵੀ ਮੈਂ ਜ਼ਰੂਰ ਉਹਦੀ ਕੁਛ ਲਾਈਨਾਂ ਗਾਵਾਂਗੀ। नानक आया कल तारन गुरु नानक आया कल तारन गुरु नानक आया। चलो चल रल मिल दर्शन करिए सतगुरु नानक आए ने। चलो चल पव सागर मिल तरिए ओ कल युग तारन आए ने। इस कंसैप्ट बारे दस सकते हो तुसी, इन्ने शख्सियत इकट्ठिया कीतिया, इन्ने गायक इकट्ठे किए, ये कंसैप्ट तुहाडा सारा? जी कॉन्सैप्ट बाबे नानक ने कराया जो कराया, क्योंकि जब असी ये प्रोजेक्ट कर रहे सी ते काफ़ी मुश्किल लग रहा सी इन्ने कलाकारों नूं इकट्ठे करना, ते सारिआं दी डेटा मिलना, ते सारिआं नूं शूट ते बुलाना, रिकॉर्डिंग कराना, बट इदां लग रहा सी कि जिद्दां बाबा जी आप ही ब्लैसिंग्स दे रहे ने, ते अपने आप ही सब कुछ होंदा गया, जिहड़ी चैलेंजेस से उह अपने आप क्लीयर होंदे गए। ते मैं जिहड़े आर्टिस्ट जिहड़े आए ने इस गीत दे विच, शंकर महादेवन जी, कपिल शर्मा जी, जसपिंदर जी, रिचा जी, जे सारे, शेखर, शान, नीति, सुखचंदर शिंदा, मैं तय दिलों उन्हां दी मैं शुक्रगुजार हाँ कि सारे इन्ने खुश सीगे, ते काफ़ी अपना टाइम कढ़ के वो आए, ते उन्होंने कहा कि असीं बाबा नानक जी दे लई असीं जरूर गावांगे, ते सारिआं दी शिद्दत, सारिआं दी जिहड़ी मैं कहांगी जिहड़ी प्रेयर्स ने वो जुड़ गईआं ने मेरे नाल। मैं कपिल शर्मा नाल हुणे गल कर रहा सीगा, कपिल शर्मा कहिंदे मेरा तां तुक्का लग गया। नहीं नहीं, तुक्का बिल्कुल नहीं है जी, कपिल भाजी मेरे वड्डे वीर ने, ते मैं जद उन्होंने कॉल किया कि तुसीं ये शब्द गाओ, ते उन्होंने कहा सी तू मेरी छोटी भैण है, तू जो कहेंगी मैं करांगा, बट उन्होंने आने दे नाल होर लोग साडे नाल जुड़ गए ने, क्योंकि उन्होंने इन्ने सारे फैनस ने, ते वो गाते तो बहुत ही चंगा ने, लेकिन पहली बार उन्होंने एक धार्मिक गीत का हिस्सा बने ने, ते वो बहुत खुश ने, ते मैनू काफ़ी ब्लैसिंग्स दिंदे ने। एक आखिरी सवाल, अगे भी कोई इहोजा प्रोजेक्ट करना है? जी सब बाबे की मर्जी, मे बी जल्दी। चलो बहुत शुक्रिया। सुल्तानपुर लोधी श्री गुरु नानक देव जी की धरती, पावन पवित्र धरती, तो इत्थे प्रकाशपुर के समागम हो रहे हैं, तो जिहड़ियां सियासी शख्सियतां इत्थे पहुंचियां हुई हैं, ये आपदे इलाके की गल करदियां हैगियां, ते इहनूं समझण की कोशिश करते हैं इलाके दे लई सिर्फ अज ली गल हो रही है जां भविख लई वी कोई प्लान हैगा। जसवीर डिंपा जिहड़े मैंबर पार्लीमेंट ने, ते ये हलका जिहड़ा उहनां दा बहुत खास हैगा, इहनूं समझण की कोशिश करे। डिंपा साहब प्रकाश पुरब दीआं पहलां तां तुहानूं बहुत मुबारकां, ते आपदे हलके दे लई की करन जा रहे? मैं तुहाडे राहीं जिन्नी भी गुरु नानक नाम लेवा साध संगत है उन्हां नूं अज दे प्रकाश पुरब की बहुत बहुत वधाई दिंदा। मैं समझदा कि बड़े साडे कर्मां दी, चंगे कर्मां दी गल सी कि गुरु नानक साहब ने जिहड़ी इत्थे सेवा लई। मैं तकरीबन पिछले एक महीने तो इत्थों दे लोकल MLA सरदार नवतेज सिंह जी मां उन्हां नाल मिल के, वो तो खैर छे साल तो ही इस काम की जुटे, मैं एक महीने तो इत्थे स्टेशन था। तुसी वेखो सुल्तानपुर लोधी दा इस पावन पवित्र नगरी का बहुत भारी विकास होया, 9 दे करीब हाई लैवल पुल बने, एक वर्ल्ड क्लास हॉस्पिटल इत्थे असी लैके आए, जिहड़ा बई दोनों पासिआं तों पक्का करके नाल पक्कियां टाइल रोड्स, इंफ्रास्ट्रक्चर बहुत वधिया बणिआ। अज भी CM साहब दे नाल इस मसले दे उत्ते गल होई सी, ते असी एक इहनां नूं रिंग रोड दी बेनती कीती सी जिहड़ी तकरीबन 200 करोड़ ते बणदी, उह वी उहनां ने मंजूरी दे दित्ती। ਇੱਥੇ ਜਿਹੜਾ ਵਾ ਜਿਹੜਾ ਕੋਈ ਕੋਰਟ ਕੰਪਲੈਕਸ ਬਣਨਾ ਸੀ ਉਸ ਦੀ ਵੀ ਮਨਜ਼ੂਰੀ ਆ ਗਈ। ਸੋ ਇਸ ਢੰਗ ਦੇ ਨਾਲ ਇਹ ਸੈਲੀਬ੍ਰੇਸ਼ਨਸ ਪੂਰਾ 1 ਸਾਲ ਚੱਲਣੀ, ਇਸ ਇਲਾਕੇ ਦਾ ਡਿਵੈਲਪਮੈਂਟ 1 ਸਾਲ ਹੋਣੀ,
ਜਿੰਨੇ ਪਿੰਡ ਸੀ ਜਿੱਥੇ ਗੁਰੂ ਸਾਹਿਬ ਦੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਸਨ ਉਹ ਹਰ ਪਿੰਡ ਨੂੰ ਇੱਕ ਇੱਕ ਕਰੋੜ ਰੁਪਈਆ ਲਾ ਕੇ ਉਹਨਾਂ ਦਾ ਇਨਫਰਾਸਟ੍ਰਕਚਰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ ਅਤੇ ਜਿੱਦਾਂ ਇਸ ਨੂੰ ਸੁਲਤਾਨਪੁਰ ਲੋਧੀ ਕਿਉਂਕਿ ਹੁਣ ਇਹ ਮੇਰੀ ਇੱਕ ਆਪਦੀ ਦਿਲੀ ਖਾਹਿਸ਼ ਸੀ ਅਤੇ ਮੇਰੀ ਇੱਕ ਇਲੈਕਸ਼ਨ ਦੇ ਮੈਨੀਫੈਸਟੋ ਦਾ ਇੱਕ ਹਿੱਸਾ ਸੀ ਕਿ ਮੈਂ ਆਪਣਾ ਹਲਕਾ ਕਿਉਂਕਿ ਸਾਡੇ ਹਲਕੇ 'ਚ ਹੋਰ ਤਾਂ ਕੁਛ ਹੈ ਨਹੀਂ ਅਸੀਂ ਇਹਨੂੰ ਰਿਲੀਜੀਅਸ ਟੂਰਿਸਟ ਸਰਕਟ ਵਜੋਂ ਡਿਵੈਲਪ ਕਰਨਾ ਚਾਹੁੰਦਾ ਗੁਰੂ ਨਾਨਕ ਸਾਹਿਬ ਨੇ ਇਸ ਗਰੀਬ ਦੀ ਜਿਹੜੀ ਆ ਉਹ ਬੇਨਤੀ ਕਬੂਲ ਕੀਤੀ ਅਤੇ ਇਹ ਸੁਲਤਾਨਪੁਰ ਲੋਧੀ ਅੱਜ ਵਰਲਡ ਦੇ ਇੱਕ ਟੂਰਿਸਟ ਦੇ ਨਕਸ਼ੇ ਦੇ ਉੱਤੇ ਆ ਗਿਆ ਹੁਣ ਇਹਨੂੰ ਅਸੀਂ ਡਿਵੈਲਪ ਇਹਨੂੰ ਅਸੀਂ ਸਿੱਧਾ ਇੱਥੋਂ ਦਿੱਲੀ ਨੂੰ ਗੱਡੀ ਚਲਵਾਈ ਆ ਸਿੱਧੀ ਦਿੱਲੀ ਨੂੰ ਅਤੇ ਚੰਡੀਗੜ੍ਹ ਨੂੰ ਅਤੇ ਹੋਰ ਜਿਹੜੀਆਂ ਇੰਪੋਰਟੈਂਟ ਕਦੋਂ ਤੱਕ ਜਾਰੀ ਰਹੂਗੀ ਗੱਡੀਆਂ ਜਿਹੜੀਆਂ ਤੁਸੀਂ ਚਲਾਓ ਬਾਕੀ ਇਹ ਪਰਮਾਨੈਂਟ ਹੈ ਜੀ ਇਹ ਵਾਪਸ ਨਹੀਂ ਹੋਣੀ ਇਹ ਇੱਦਾਂ ਹੀ ਚੱਲਣੀ ਆ ਇਹ ਇਹ ਕੋਈ ਟੈਂਪਰਰੀ ਜਾਂ ਮੇਲੇ ਵਾਲੀਆਂ ਗੱਡੀਆਂ ਨਹੀਂ ਇਹ ਪਰਮਾਨੈਂਟ ਗੱਡੀਆਂ ਨੇ ਜਿਹੜੀਆਂ ਹਮੇਸ਼ਾ ਲਈ ਚੱਲਦੀਆਂ ਰਹਿਣਗੀਆਂ ਜਦੋਂ ਤੱਕ ਗੁਰੂ ਨਾਨਕ ਸਾਹਿਬ ਨੇ ਚਾਹਿਆ ਇਹ ਗੱਡੀਆਂ ਚੱਲਣਗੀਆਂ ਸੋ ਇਸ ਢੰਗ ਦੇ ਨਾਲ ਅਸੀਂ ਤਾਂ ਕਾਫੀ ਕੁਝ ਇਸ ਇਲਾਕੇ ਦੇ ਵਿੱਚ ਜਿਹੜਾ ਵਾ ਕਰਨ ਦੀ ਤਿਆਰੀ ਹੈ ਇਸ ਇਲਾਕੇ 'ਚ ਨਹੀਂ ਡੇਰਾ ਬਾਬਾ ਨਾਨਕ ਵੀ ਬਹੁਤ ਵੱਡਾ ਇਨਫਰਾਸਟ੍ਰਕਚਰ ਬਣ ਕੇ ਤਿਆਰ ਹੋਇਆ ਵਾ ਸੋ ਇਹਨੂੰ ਅਸੀਂ ਹੋਰ ਵੀ ਗਾਂਹ ਕੈਰੀ ਫੋਰਵਰਡ ਕਰਾਂਗੇ ਇਹਨੂੰ ਇੰਟੈਗਰੇਟ ਕਰਾਂਗੇ ਹਰੀਕੇ ਵੈਟਲੈਂਡ ਨਾਲ ਤਰਨ ਤਾਰਨ ਸਾਹਿਬ ਦੇ ਤੁਸੀਂ ਹਰੀਕੇ ਦਾ ਜ਼ਿਕਰ ਕੀਤਾ ਹੈਗਾ ਹਰੀਕੇ ਪੱਤਣ ਤੱਕ ਸਾਡੀ ਕਾਲੀਵੇਂ ਪਵਿੱਤਰ ਕਾਲੀਵੇਂ ਵੀ ਜਾਂਦੀ ਹੈਗੀ ਹੈ ਸਵਾਲ ਇਹ ਹੈਗਾ ਤੁਸੀਂ ਆ ਜਿਹੜੀ ਗੱਲ ਕਹਿ ਰਹੇ ਹੋ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ ਪਰ ਪਵਿੱਤਰ ਕਾਲੀਵੇਂ ਨੂੰ ਅੱਜ ਵੀ ਦੂਸ਼ਿਤ ਕੀਤਾ ਜਾ ਰਿਹਾ ਹੈ ਇੰਡਸਟਰੀ ਦਾ ਪਾਣੀ ਉਹਦੇ ਵਿੱਚ ਜਾ ਰਿਹਾ ਹੈਗਾ ਅਸੀਂ ਉਹਦੇ ਲਈ ਕੁਛ ਨਹੀਂ ਕਰ ਪਾ ਰਹੇ ਜਦੋਂ ਅਸੀਂ ਸਿਰਫ ਦਾਅਵੇ ਕਰਦੇ ਹਾਂ ਡਿੰਪਾ ਜੀ ਬਹੁਤ ਸਵਾਲ ਸਧਾਰਨ ਹੈਗਾ ਕਿਉਂਕਿ ਜੇ ਅਸੀਂ ਸੁਲਤਾਨਪੁਰ ਲੋਧੀ ਦਾ ਜ਼ਿਕਰ ਕਰਦੇ ਹਾਂ ਤਾਂ ਪਵਿੱਤਰ ਕਾਲੀਵੇਂ ਦਾ ਜ਼ਿਕਰ ਆਪਣੇ ਆਪ ਵਿੱਚ ਆ ਜਾਂਦਾ ਦੇਖੋ ਅਸੀਂ ਇਹ ਤਾਂ ਨਾ ਬੜਾ ਇੰਟੈਗਰੇਟਿਡ ਪ੍ਰੋਗਰਾਮ ਬਣਿਆ ਸੁਲਤਾਨਪੁਰ ਲੋਧੀ ਵਾਟਰ ਸੀਵਰੇਜ ਟ੍ਰੀਟਮੈਂਟ ਪਲਾਂਟ ਤਿਆਰ ਹੋ ਗਿਆ ਅੱਗੇ ਰਹਿ ਗਿਆ ਹੁਣ ਫਗਵਾੜਾ ਜਲੰਧਰ ਉਹਨਾਂ ਦੇ ਸੀਵਰੇਜ ਫਗਵਾੜਾ ਤਿਆਰ ਆ ਚੱਲ ਪਿਆ ਜਲੰਧਰ ਦਾ ਜਿਹੜਾ ਵਾ ਉਹਦੇ ਤਿੰਨ ਬਣਨੇ ਦੋ ਚੱਲ ਪਏ ਇੱਕ ਉਹ ਬਣ ਜਾਣ ਇੱਦਾਂ ਇਸ ਬਈ ਦੇ ਉੱਤੇ ਜਿੰਨੇ ਵੀ ਸ਼ਹਿਰ ਪੈਂਦੇ ਸਾਰਿਆਂ ਦੇ ਸੀਵਰੇਜ ਟ੍ਰੀਟਮੈਂਟ ਪਲਾਂ ਜਾਂ ਤਾਂ ਤਿਆਰ ਹੋ ਗਏ ਜਾਂ ਤਿਆਰ ਹੋਣ ਦੇ ਨੇੜੇ ਜੇ ਪਹੁੰਚ ਗਏ ਉਸ ਤੋਂ ਬਾਅਦ ਕੀ ਉਹ ਪਾਣੀ ਵਹੀਂ 'ਚ ਨਹੀਂ ਜਾਏਗਾ ਉਹ ਇਰੀਗੇਸ਼ਨ ਲਈ ਯੂਜ਼ ਕੀਤਾ ਜਾਏਗਾ ਸੋ ਸਰਕਾਰ ਇਸ 'ਤੇ ਬੜੇ ਸੁਹਿਰਦਤਾ ਦੇ ਨਾਲ ਲੱਗੀ ਆ ਆਹ ਵੀ ਜਿਹੜੇ ਤੁਸੀਂ ਵੇਖੋ ਦੋਨੋਂ ਪਾਸੇ ਬਈ ਨੂੰ ਬੜਾ ਵਧੀਆ ਸਾਫ਼ ਕਰਾ ਕੇ ਘਾਟ ਬਣਾ ਕੇ ਇਹ ਸਰਕਾਰ ਨੇ ਟੋਟਲ ਜਿੰਨਾ ਜਿਹੜਾ ਪੱਥਰ ਸੀਮਟ ਬਜਰੀ ਰੇਤਾ ਸਭ ਕੁਝ ਉਹਨਾਂ ਨੂੰ ਮੁਹੱਈਆ ਕਰਾਇਆ ਜੇ ਤੁਸੀਂ ਵੇਖੋ ਉਹਦੀ ਸ਼ਾਨ ਹੀ ਵੱਖਰੀ ਆ ਸੋ ਕਈ ਚੀਜ਼ ਨੇ ਜਿਹੜੇ ਜਿਹਨਾਂ ਨੂੰ ਥੋੜ੍ਹਾ ਬਹੁਤਾ ਟਾਈਮ 'ਤੇ ਲੱਗ ਜਾਂਦਾ ਟਾਈਮ ਫਰੇਮ ਦੇ ਦਿਓ ਇੱਕ ਡਿੰਪਾ ਜੀ ਕਿਉਂਕਿ ਕਾਲੀਵੇਈ ਦੇ ਬਾਰੇ ਤਾਂ ਸਾਰੇ ਚਿੰਤਤ ਹੈਗੇ ਆ ਪਾਣੀ ਬਾਰੇ ਸਾਰੇ ਚਿੰਤਤ ਹੈਗੇ ਆ ਸੀਐਮ ਸਾਹਿਬ ਵੀ ਹੁਣ ਸਟੇਜ 'ਤੇ ਕਹਿ ਰਹੇ ਸੀ ਤੁਸੀਂ ਵੀ ਉੱਥੇ ਸੀਗੇ ਵੇਖੋ ਇਹ ਗੱਲ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਹਿਸਾਬ ਦੇ ਨਾਲ ਜ਼ਿਆਦਾ ਟਾਈਮ ਨਹੀਂ ਲੱਗਣਾ ਇਹ 2-2.5 ਸਾਲ ਦੇ ਵਿੱਚ ਇਹ ਕੰਮ ਜਿਹੜਾ ਵਾ ਵਧੀਆ ਹੋ ਜਾਣਾ ਪ੍ਰਵਾਸੀਆਂ ਦੇ ਲਈ ਕੀ ਸੁਨੇਹਾ ਦੇਣਾ ਚਾਹੋਗੇ ਪ੍ਰਵਾਸੀ ਇਸ ਇਲਾਕੇ ਨਾਲ ਬਹੁਤ ਸੰਬੰਧ ਰੱਖਦੇ ਆ ਬੜੇ ਚਿੰਤਤ ਵੀ ਹੈਗੇ ਆ ਕਿ ਇਸ ਇਲਾਕੇ ਦਾ ਉਸ ਤਰੀਕੇ ਨਾਲ ਵਿਕਾਸ ਨਹੀਂ ਹੋ ਸਕਿਆ ਅਸੀਂ ਜੋ ਸ਼ਤਾਬਦੀ ਸਮਾਗਮ ਆਉਂਦੇ ਆ ਉਦੋਂ ਵੱਡੇ ਵੱਡੇ ਦਾਅਵੇ ਕਰਦੇ ਪਰ ਜ਼ਮੀਨ 'ਤੇ ਉਹ ਚੀਜ਼ਾਂ ਨਹੀਂ ਉਤਰਦੀਆਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਨਹੀਂ ਸਮਝਦਾ ਕਿ ਤੁਸੀਂ ਜੋ ਕਿਹਾ ਇਹ ਕੋਈ ਗੱਲ ਹਕੀਕਤ ਆ ਜਾ ਕੇ ਵੇਖੋ ਇਲਾਕੇ ਦਾ ਵਿਕਾਸ ਕਿ ਕੋਈ ਪਿੰਡ ਨੂੰ 18 ਫੁੱਟ ਤੋਂ ਘੱਟ ਸੜਕ ਨਹੀਂ ਜਾ ਰਹੀ ਹਰ ਪਿੰਡ ਦੇ ਵਿੱਚ ਮੈਕਸੀਮਮ 'ਚ ਸੀਵਰੇਜ ਪੈ ਰਿਹਾ ਬਿਜਲੀ ਦਾ 24 ਘੰਟੇ ਦਾ ਪ੍ਰਬੰਧ ਕੀਤਾ ਗਿਆ ਹਰ ਤਰ੍ਹਾਂ ਦਾ ਜਿਹੜਾ ਇੱਥੇ ਪ੍ਰਬੰਧ ਇਹਨੂੰ ਹੀ ਵਿਕਾਸ ਕਹਿੰਦੇ ਹਾਈਟੈਕ ਸਕੂਲ ਸੋਹਣੇ ਹੋਸਪਿਟਲ ਜਾ ਕੇ ਹੋਸਪਿਟਲ ਦੇਖੋ ਜਿਹੜਾ ਅਸੀਂ ਇੱਥੇ ਲਿਆ ਕੇ ਆਏ ਹਾਂ ਵਰਲਡ ਕਲਾਸ ਇਨਫਰਾਸਟ੍ਰਕਚਰ ਉਹਦੇ ਵਿੱਚ ਬੈਡਸ ਉਹਦੇ ਵਿੱਚ ਜਿਹੜਾ OT ਆ ਉਹਦੇ ਵਿੱਚ ਜਿਹੜਾ ICU ਆ ਅਤੇ ਬੈਸਟ ਅਸੀਂ ਡਾਕਟਰ ਲੈ ਕੇ ਆਏ ਹਾਂ ਹੁਣ ਇਹਨੂੰ ਵੀ ਆਰ ਡੂਇੰਗ ਲੋਟ ਫੋਰ ਇਟ ਆ ਪਿੱਛੇ ਅਸੀਂ ਇਸ ਇਲਾਕੇ ਦੇ ਵਿੱਚ ਬੇਬੇ ਨਾਨਕੀ ਗਰਲਸ ਕਾਲਜ ਵੀ ਅਸੀਂ ਖੋਲ੍ਹਿਆ ਜਿਸ ਦਾ ਉਦਘਾਟਨ CM ਸਾਹਿਬ ਆਪ ਆ ਕੇ ਕਰਕੇ ਗਏ ਸੀਗੇ ਪਰ ਬੈਂਕ ਕੀਤਾ ਸੀ ਉਹਨਾਂ ਨੇ PTU 'ਚ ਕੀਤਾ ਸੀ ਸੋ ਇਸ ਤਰ੍ਹਾਂ ਹਰ ਪਾਸੇ ਚੱਲ ਰਿਹਾ ਜੀ ਵੇਖੋ ਜੋ ਮੈਂ ਤਾਂ ਸਵਾਲ ਕਰ ਰਿਹਾ ਸੀ ਕਿਉਂਕਿ ਤੁਸੀਂ ਪ੍ਰਵਾਸੀਆਂ ਦਾ ਬੜੀ ਨੇੜਤਾ ਰੱਖਦੇ ਹੋ ਅਤੇ ਪ੍ਰਵਾਸੀ ਹੀ ਚਿੰਤਤ ਆ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਮੈਂ ਪ੍ਰਵਾਸੀਆਂ ਨੂੰ ਇੱਕ ਸੁਨੇਹਾ ਲਾਉਣਾ ਚਾਹੁੰਦਾ ਕਿ ਪੰਜਾਬ ਅੱਜ ਇੱਕ ਮਹਿਫੂਜ਼ ਹੱਥਾਂ ਦੇ ਵਿੱਚ ਗੁਰੂ ਦਾ ਨਾਮ ਲੇਵਾ ਕੈਪਟਨ ਅਮਰਿੰਦਰ ਸਿੰਘ ਗੁਰੂ ਦੇ ਚਰਨਾਂ ਦਾ ਸੇਵਕ ਕੈਪਟਨ ਅਮਰਿੰਦਰ ਸਿੰਘ
ਉਹ ਅੱਜ ਪੰਜਾਬ ਉਹਨਾਂ ਦੇ ਹੱਥਾਂ 'ਚ ਆ ਅਤੇ ਉਹ ਪੰਜਾਬ ਨੂੰ ਬਚਾਉਣ ਦਾ ਹਰ ਹੀਲਾ ਲਾ ਰਹੇ ਆ। ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਸਾਡੇ 'ਤੇ ਵਿਸ਼ਵਾਸ ਰੱਖੋ, ਅਸੀਂ ਜਲਦੀ ਹੀ ਪੰਜਾਬ ਨੂੰ ਫਿਰ ਇੱਕ ਨੰਬਰ ਸੂਬਾ ਲੈ ਕੇ ਜਾਵਾਂਗੇ। ਮੈਂ ਇੱਕ ਆਖਰੀ ਸਵਾਲ ਕਰਨਾ ਚਾਹੁੰਦਾ ਤੁਹਾਨੂੰ, ਇੱਕ ਸਾਡੀ ਜਿਹੜੀ ਜਵਾਨੀ ਨਸ਼ੇ 'ਚ ਡੁੱਬ ਰਹੀ ਹੈ, ਇਸ ਇਲਾਕੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਸਭ ਕੁਝ ਕੀ ਹੋ ਰਿਹਾ, ਅਤੇ ਉਹਨਾਂ ਨੂੰ ਕਿਵੇਂ ਬਚਾਓਗੇ, ਉਸ ਜਵਾਨੀ ਨੂੰ ਕਿਵੇਂ ਬਚਾਓਗੇ? ਤੁਹਾਡਾ ਜਿਹੜਾ ਨਾ ਇਹ ਸਵਾਲ ਆ ਮੇਰੇ ਦਿਲ ਦੇ ਬਹੁਤ ਕਰੀਬ। ਮੈਂ ਇਸ ਇਲਾਕੇ ਦਾ MP ਹਾਂ ਜਿਹੜਾ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਪੈਂਦਾ, ਬਹੁਤ ਭਾਰੀ ਇਹਦੀ ਨਸ਼ੇ ਦੀ ਸਮਗਲਿੰਗ ਹੁੰਦੀ ਆ। ਉਸ ਨੂੰ ਰੋਕਣ ਵਾਸਤੇ ਸਰਕਾਰ ਅੱਡੀ ਚੋਟੀ ਦਾ ਜੋ ਜ਼ੋਰ ਲਾ ਰਹੀ ਆ, ਰੋਜ਼ ਹੀ ਕਿਤੇ ਨਾ ਕਿਤੇ ਕਿਲੋਆਂ ਦੇ ਹਿਸਾਬ ਦਾ ਹੀਰੋਇਨ ਫੜੀ ਜਾਂਦੀ ਹੈ। ਇਹ ਨਾ ਬੇਸਿਕਲੀ ਸਾਡਾ ਇਲਾਕਾ ਕਿ ਟ੍ਰਾਂਜਿਸਟ ਰੂਟ ਬਣ ਗਿਆ, ਉੱਧਰੋਂ ਇੱਧਰ ਆਉਂਦਾ, ਇੱਧਰੋਂ ਫਿਰ ਟ੍ਰਾਂਜਿਸਟ ਹੋ ਕੇ ਜਾਂਦਾ, ਜਿਹੜਾ ਇੱਥੇ ਰਹਿੰਦਾ ਉਹਦਾ ਸਪਿਲਓਵਰ ਹੈ, ਜਿਹੜਾ ਸਪਿਲਓਵਰ ਆ। ਇਸ ਦੇ ਉੱਤੇ ਅੱਜ ਮੈਂ ਆਪਣੇ ਲੈਵਲ ਦੇ ਉੱਤੇ ਵੀ ਮੇਰੇ ਵਾਂਗੂ ਬਹੁਤ MLA ਸਾਹਿਬਾਂ ਨੇ ਪਿੰਡ ਪਿੰਡ ਜਾ ਕੇ ਅਸੀਂ ਨਸ਼ਾ ਮੁਕਤ ਪਿੰਡ ਕੀਤੇ ਆ, ਲੋਕਾਂ ਨੂੰ ਪ੍ਰੇਰਿਆ ਕਿ ਜਿੱਥੋਂ ਤੱਕ ਵੀ ਤੁਸੀਂ ਕੋਈ ਇਨਫੋਰਮੇਸ਼ਨ ਆ ਸਾਨੂੰ ਦਿਓ, ਅਸੀਂ ਆਪਣਾ ਵਟਸਐਪ ਗਰੁੱਪ ਬਣਾਇਆ। ਮੈਂ ਤੁਹਾਨੂੰ ਦੱਸਦਾ ਵਾਂ ਕਿ ਮੇਰੇ ਰਾਹੀਂ ਇੰਨੀ ਕੁ ਆਮ ਲੋਕਾਂ ਨੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ, ਜਿੱਦਾਂ ਵੱਡੇ ਵੱਡੇ ਸਮੱਗਲਰ ਟਾਏ, ਲੋਕ ਆਪ ਜਾਗਰੂਕ ਹੋਏ ਆ। ਕਿਸੇ ਪਿੰਡ 'ਚ ਕੋਈ ਵੇਚਦਾ, ਮੈਕਸੀਮਮ ਲੋਕ ਅੱਗੇ ਕਹਿੰਦੇ ਸੀ ਅਸੀਂ ਬੁਰੇ ਕਿਉਂ ਪੜੀਏ, ਹੁਣ ਲੋਕ ਆਪ ਇਨਫੋਰਮੇਸ਼ਨ ਦੇ ਕੇ ਕਹਿੰਦੇ ਜੀ ਆਹ ਵੇਚਦਾ ਫੜ। ਸੋ ਇਹ ਜਿਹੜਾ ਵਾ ਇਹ ਖਾਤਮੇ ਵੱਲ ਚੱਲ ਪਿਆ, ਜਿੱਦਾਂ ਪੰਜਾਬ 'ਚੋਂ ਟੈਰੋਰਿਜ਼ਮ ਖਾਤਮੇ ਵੱਲ ਚੱਲਿਆ, ਇਹਦਾ ਖਾਤਮਾ ਹੋਣ ਵਾਲੇ ਪਾਸੇ ਚੱਲ ਪਿਆ। ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਛੇਤੀ ਤੁਸੀਂ ਇਸ ਪੰਜਾਬ ਨੂੰ ਫਿਰ ਇੱਕ ਤੰਦਰੁਸਤ ਪੰਜਾਬ ਵੇਖੋਗੇ। ਧੰਨਵਾਦ, ਬਹੁਤ ਧੰਨਵਾਦ। ਜਸਵੀਰ ਡਿੰਪਾ ਸਾਡੇ ਨਾਲ ਮੌਜੂਦ ਸੀ, ਇਹਨਾਂ ਨੇ ਕਿਹਾ ਹੈਗਾ ਕਿ ਮੈਂ ਆਪਣੇ ਹਲਕੇ ਦੇ ਲਈ ਵਚਨਬੱਧ ਹੈਗਾ, ਪਰ ਸਵਾਲ ਇਹ ਹੈਗਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਹੈਗੀਆਂ, ਜਿਹੜੇ ਦਾਅਵੇ ਸਰਕਾਰ ਵੱਲੋਂ ਕੀਤੇ ਜਾਂਦੇ ਹੈਗੇ ਆ, ਉਹ ਜ਼ਮੀਨ 'ਤੇ ਕਦੋਂ ਉਤਰਨਗੇ? ਜੇ ਨਾ ਉਤਰੇ ਅਸੀਂ ਇਹਨਾਂ ਨੂੰ ਫਿਰ ਸਵਾਲ ਪੁੱਛਾਂਗੇ ਜ਼ਰੂਰ। ਸੁਲਤਾਨਪੁਰ ਲੋਧੀ ਸ਼੍ਰੀ ਗੁਰੂ ਨਾਨਕ ਦੇਵ ਜੀ ਧਰਤੀ ਅਸੀਂ ਉੱਥੇ ਖੜ੍ਹੇ ਹਾਂ, ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੀ ਇੱਥੇ ਨਤਮਸਤਕ ਹੋਣ ਆਏ ਆ। ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਤਜਰਬਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਰਿਹਾ। ਸਰਹੱਦ ਪਾਰ ਗਏ ਆ, ਸਰਹੱਦੀ ਖੇਤਰ ਦੇ ਨਾਲ ਤਾਲੁਕ ਰੱਖਦੇ ਆ, ਅਤੇ ਹਮੇਸ਼ਾ ਜਦੋਂ ਇਹਨਾਂ ਨਾਲ ਪਹਿਲਾਂ ਵੀ ਗੱਲਬਾਤ ਹੁੰਦੀ ਸੀ ਅਕਸਰ ਗੱਲ ਕਰਦੇ ਆ ਕਿ ਸਰਹੱਦ ਦੇ ਆਰ ਪਾਰ ਆ ਜਿਹੜਾ ਉਹ ਸ਼ਾਂਤੀ ਦਾ ਅਲਾਂਘਾ ਸਥਾਪਿਤ ਹੋਵੇ। ਔਜਲਾ ਸਾਹਿਬ, ਕਿਹੋ ਤਜਰਬਾ ਰਿਹਾ ਤੁਹਾਡਾ ਕਰਤਾਰਪੁਰ ਸਾਹਿਬ ਦਾ? ਪਹਿਲੀ ਗੱਲ, 550 ਸਾਲਾ ਪ੍ਰਕਾਸ਼ ਪੁਰਬ ਦੀ ਅੱਜ ਸਮੁੱਚੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈ, ਸਮੁੱਚੇ ਸੰਗਤ ਨੂੰ ਬਹੁਤ ਬਹੁਤ ਵਧਾਈਆਂ, ਨਾਨਕ ਲੇਵਾ ਸੰਗਤ ਨੂੰ, ਕਿਉਂਕਿ ਅੱਜ ਅਸੀਂ ਉਸ ਪਰਮਾਤਮਾ ਨੂੰ ਯਾਦ ਕਰ ਰਹੇ ਹਾਂ ਜਿਹਦੀ ਲਸਾਨੀ ਦੁਨੀਆ 550 ਸਾਲ ਪਹਿਲਾਂ ਸ਼ੁਰੂ ਹੋਈ ਸੀ ਅਤੇ ਅੱਜ ਤੱਕ ਉਸੇ ਤਰ੍ਹਾਂ ਹੀ ਮਤਲਬ ਜਲ ਜਲਾਅ ਹੋਇਆ। ਉਹਨਾਂ ਦੀਆਂ ਕਹਿਣੀਆਂ ਕਥਨੀਆਂ ਦੇ ਵਿੱਚ ਕੋਈ ਫਰਕ ਨਹੀਂ, ਗੁਰੂ ਸਾਹਿਬਾਨ ਦੀ ਜਿਹੜੀ ਬਾਣੀ ਹੈ ਉਹ ਅੱਜ ਵੀ ਉਹਦੇ 'ਤੇ ਹੀ ਸਾਰਾ ਮਤਲਬ ਸ੍ਰਿਸ਼ਟੀ ਲੱਗੀ ਹੈ। ਪਵਨ ਗੁਰੂ ਬਾਣੀ ਪਿਤਾ ਮਾਤਾ ਧਰਤ ਮਹੱਤ, ਇਹ ਜਿਹੜਾ ਸੀ ਅੱਜ ਹਰ ਜਗ੍ਹਾ 'ਤੇ ਜਿੱਥੇ ਵੇਖੋ ਇਹਦੀ ਹੀ ਗੱਲ ਹੋ ਰਹੀ ਹੈ। ਤੋ ਉਪਮਾ ਬੜੀ ਵੱਡੀ ਹੈ। ਤੋ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਲਾਂਘਾ ਖੁੱਲ੍ਹਿਆ ਹੈ ਕਰਤਾਰਪੁਰ ਸਾਹਿਬ ਦਾ, ਜਿੱਥੇ ਗੁਰੂ ਮਹਾਰਾਜ ਦਾ ਅੰਤਰ ਸਮਾ ਰਿਹਾ ਹੈ, ਬੜੇ ਚਿਰ ਦੀ ਮੰਗ ਸੀ, ਔਰ ਹਿੰਦੁਸਤਾਨ ਸਰਕਾਰ ਦਾ, ਪਾਕਿਸਤਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸ਼ੁਰੂਆਤ ਜਿਹੜੀ ਹੈ ਖੁੱਲ੍ਹਿਆ ਹੈ। ਔਰ ਇਹਦੇ ਨਾਲ ਨਾਲ ਇੱਕ ਜਿਹੜਾ ਐਤਕੀ ਜਲਾਓ ਮਿਲਿਆ, ਕਿਉਂਕਿ ਪਾਕਿਸਤਾਨ ਜਾਣ ਦਾ 2 ਮੌਕਾ ਮਿਲਿਆ, ਜਦੋਂ ਕਰਤਾਰਪੁਰ ਸਾਹਿਬ ਸ਼ੁਰੂਆਤ ਹੋਈ ਸੀ ਉਦੋਂ ਵੀ, ਅਤੇ ਔਰ ਹੁਣ ਜਦੋਂ ਕੰਪਲੀਟ ਹੋਇਆ ਉਦੋਂ ਵੀ ਇੱਕ ਵੱਖਰਾ ਜਿਹਾ ਜਲਾਓ ਸੀ ਲੋਕਾਂ ਦੇ ਚਿਹਰਿਆਂ ਦੇ ਉੱਤੇ। ਸੋ ਜਿਹੜੀ ਮਨੁੱਖਤਾ ਹੈ ਉਹ ਮਿਲਣਾ ਚਾਹੁੰਦੀ ਹੈ, ਸ਼ਾਂਤੀ ਚਾਹੁੰਦੀ ਹੈ, ਮੇਰਾ ਤਾਂ ਇਹੀ ਮੰਗ ਆ। ਸਾਰੇ ਹੀ ਜਿਹੜੇ ਬੰਦੇ ਕੋਸ਼ਿਸ਼ ਕਰ ਰਹੇ ਨੇ, ਚਾਹੇ ਸਰਕਾਰਾਂ ਨੇ ਹਿੰਦੁਸਤਾਨ ਦੀਆਂ ਚਾਹੇ ਪਾਕਿਸਤਾਨ ਦੀਆਂ ਨੇ, ਕਿ ਇਹ ਜਿਹੜੀ ਆ ਸ਼ਾਂਤੀ ਇਸ ਖਿੱਤੇ 'ਚ ਸਥਾਪਿਤ ਹੋਣੀ ਚਾਹੀਦੀ, ਕਿਉਂਕਿ ਬਹੁਤ ਉਪਜਾਊ ਧਰਤੀ ਹੈ, ਬੜਾ ਵਧੀਆ ਪੌਣ ਪਾਣੀ ਹੈ, ਔਰ ਗੁਰੂਆਂ ਪੀਰਾਂ ਦੀ ਧਰਤੀ, ਅਸੀਂ ਬਹੁਤ ਅੱਗੇ ਜਾ ਸਕਦੇ ਹਾਂ। ਸ਼ਾਂਤੀ ਹੀ ਕਿਸੇ ਚੀਜ਼ ਦਾ ਹੱਲ ਹੈ। ਅਸ਼ਾਂਤੀ ਦਾ ਉਲਾਂਘਾ ਤਾਂ ਨਹੀਂ ਲੱਗਦਾ ਕਦੇ? ਨਹੀਂ, ਅਸ਼ਾਂਤੀ ਤਾਂ ਮੈਨੂੰ ਨਹੀਂ ਲੱਗਦਾ। ਸ਼ਾਂਤੀ ਦੇਖੋ, ਜੇ ਗੁਰੂ ਫਿਰ ਤਾਂ ਮੈਂ ਗੁਰੂ ਨਾਨਕ ਦੇਵ ਜੀ ਦੇ ਵੀ ਅੰਗੇਸਟ ਹੋ ਗਿਆ, ਜੇ ਅਸ਼ਾਂਤੀ ਤਾਂ ਮੈਨੂੰ ਲੱਗੀ ਜਾਊਗਾ। ਜੇ ਅੱਜ ਦੇਖਣਾ ਤਾਂ ਅੱਜ ਗੁਰੂ ਸਾਹਿਬਾਨ ਦੇ ਜਿਹੜੇ ਦਿੱਤੀਆਂ ਸਿੱਖਿਆਵਾਂ ਉਹਦੇ ਹਿਸਾਬ ਨਾਲ, ਜੇ ਦੇਖੀਏ ਸਾਂਝੀ ਬਾਲਤਾ ਦੇ ਨਾਂ ਪ੍ਰਤੀਕ ਦੇ ਹਿਸਾਬ ਨਾਲ, ਅਤੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਅਤੇ ਜਿਹੜੇ ਉਹ ਜਿਹੜੀ ਪਰਮਾਤਮਾ ਦੀ ਜਿਹੜੇ ਨਿਰਦੇਸ਼ ਨੇ ਉਹਦੇ ਮੁਤਾਬਕ ਕਿਤੇ ਅਸ਼ਾਂਤੀ ਮੇਰਾ ਨਹੀਂ ਖਿਆਲ ਪਰਮਾਤਮਾ ਹੋਣ ਦੇਵੇ। ਮੈਂ ਤਾਂ ਸਵਾਲ ਕੀਤਾ ਸੀ, ਕੈਪਟਨ ਸਾਹਿਬ ਨੂੰ ਲੱਗਦਾ ਸੀਗਾ? ਚਲੋ ਦੇਖੋ, CM ਸਾਹਿਬ ਉਹ ਮੁੱਖ ਮੰਤਰੀ ਨੇ, ਉਹਨਾਂ ਦਾ ਜਿਹੜਾ ਦਾਇਰਾ ਬਹੁਤ ਉੱਚਾ ਆ, ਜਿੱਥੇ ਤੱਕ ਮੇਰਾ ਦਾਇਰਾ ਬਹੁਤ ਛੋਟਾ ਆ, ਹੋ ਸਕਦਾ ਉੱਥੇ ਤੱਕ ਉਹਨਾਂ ਨੂੰ ਲੱਗਦਾ ਹੋਵੇ, ਅਤੇ ਜੇ ਲੱਗਦਾ ਤਾਂ ਬਿਲਕੁਲ ਉਹਦੇ ਵੀ ਮਤਲਬ ਧਿਆਨ ਸਾਨੂੰ ਪੱਕ 'ਚ ਰੱਖਣਾ ਚਾਹੀਦਾ। ਮੇਰੀ ਇੱਕ ਹੀ ਮੰਗ ਹੈ ਕਿ ਇਹ ਜਿਹੜਾ
ਪਾਕਿਸਤਾਨੀ ਵੀਜ਼ਾ ਸੈਂਟਰ ਆ ਉਹ ਅੰਮ੍ਰਿਤਸਰ ਦੇ ਵਿੱਚ ਖੁੱਲ੍ਹੇ ਤਾਂ ਕਿਹੜੀ ਸੰਗਤ ਜਿਵੇਂ ਇੱਥੇ ਵੀ ਕੋਈ ਦਿੱਕਤ ਆਉਂਦੀ ਹੈ ਜਾਂ ਹੋਰ ਵੀ ਜਿਹੜਾ ਆਪਾਂ ਨਨਕਾਣਾ ਸਾਹਿਬ ਦੀ ਮੰਗ ਰੱਖੀ ਆ ਜੋ ਸੀ ਐੱਮ ਸਾਹਿਬ ਨੇ ਜੋ ਖੁੱਲ੍ਹਦੇ ਨੇ ਤਾਂ ਇਹਦੀ ਬਹੁਤ ਵੱਡੀ ਲੋੜ ਹੈ ਸਾਨੂੰ। ਤੁਸੀਂ ਅਕਸਰ ਮੈਂ ਜਦੋਂ ਪਹਿਲਾਂ ਵੀ ਤੁਹਾਡੇ ਨਾਲ ਇੰਟਰਵਿਊਸ ਕੀਤੀਆਂ ਹੈਗੀਆਂ, ਤੁਸੀਂ ਹਮੇਸ਼ਾ ਕਹਿੰਦੇ ਸਰਹੱਦੀ ਖੇਤਰ ਦੀਆਂ ਬਹੁਤ ਮੁਸ਼ਕਲਾਂ ਹੈਗੀਆਂ, ਕਿਸਾਨੀ ਤੁਸੀਂ ਗੱਲ ਕਰਦੇ ਹੋ, ਸਰਹੱਦੀ ਖੇਤਰ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਕੀ ਸਾਨੂੰ ਹੋਰ ਲਾਂਘੇ ਜਿਹੜੇ ਸਾਡੇ ਅਰਥਚਾਰੇ ਦੇ ਲਾਂਘੇ ਹੈਗੇ ਆ ਉਹ ਵੀ ਖੋਲ੍ਹਣੇ ਚਾਹੀਦੇ ਹੈਗੇ ਆ, ਉਹਨਾਂ ਦੀ ਡਿਮਾਂਡ ਤੁਸੀਂ ਰੱਖ ਰਹੇ ਹੋ? ਬਿਲਕੁਲ, ਜੇ ਹਾਲਾਤ ਠੀਕ ਹੋਣੇ ਆ ਤਾਂ ਅਰਥਚਾਰੇ ਨਾਲ ਹੀ ਠੀਕ ਹੋਣੇ ਆ। ਅਸੀਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ, ਜਿੰਨਾ ਚਿਰ ਅਸੀਂ ਇਕਨੋਮਿਕਲੀ ਲੋਕਾਂ ਨੂੰ ਉੱਪਰ ਨਹੀਂ ਕਰਾਂਗੇ, ਇਕਨੋਮੀ ਉੱਪਰ ਨਹੀਂ ਜਾਏਗੀ ਇਸ ਇਲਾਕੇ ਦੀ, ਉਹਨਾਂ ਚਿਰ ਨਹੀਂ ਠੀਕ ਹੋ ਸਕਦੇ। ਸੋ ਉਹਦੇ ਵਾਸਤੇ ਜਿਵੇਂ ਹੁਣ ਇੱਧਰੋਂ ਲਾਘਾ ਖੋਲ੍ਹਜੇ ਤਾਂ ਬੜੀ ਦੂਰ ਤੱਕ ਅਸੀਂ ਯੂਰਪ ਤੱਕ ਜਿਹੜਾ ਬਾਈ ਰੋਡ ਸਮਾਨ ਆਪਣਾ ਭੇਜ ਸਕਦੇ ਹਾਂ। ਅੱਜ ਤੁਸੀਂ ਦੇਖ ਲਓ ਅਫਗਾਨਿਸਤਾਨ ਤੋਂ ਅੱਗੇ ਸਾਰਾ ਹੀ ਰੇਗਿਸਤਾਨ ਹੈ ਅਤੇ ਸਾਰੀ ਸਬਜ਼ੀਆਂ ਜਿਹੜੀ ਖਾਸ ਕਰ ਸਬਜ਼ੀਆਂ ਦਾ, ਕਿਉਂਕਿ ਸਬਜ਼ੀ ਜਿਹੜੇ ਫਲ ਨੇ ਉਹ ਇੱਥੋਂ ਜਾ ਸਕਦੇ ਨੇ। ਸੋ ਇਹ ਇਹ ਸਾਡੇ ਵਾਸਤੇ ਬਹੁਤ ਬੈਨੀਫਿਟ ਗੱਲ ਹੈ, ਖਾਸ ਕਰ ਪੰਜਾਬ ਲਈ, ਖਾਸ ਕਰ ਅੰਮ੍ਰਿਤਸਰ ਸ਼ਹਿਰ ਵਾਸਤੇ। ਮੈਂ ਤਾਂ ਹਮੇਸ਼ਾ ਇੱਕੋ ਗੱਲ ਹੀ ਕਰਦਾ ਕਿ ਸਾਨੂੰ ਸ਼ਾਂਤੀ ਚਾਹੀਦੀ ਹੈ, ਜਿਹੜੀ ਯੁੱਧ ਆ ਉਹ ਸਾਨੂੰ ਨਹੀਂ ਗਾ ਬਗਵਾਰਾ ਖਾਂਦਾ। ਔਰ ਮੈਂ ਜਿਹੜੀਆਂ ਨੈਗੇਟਿਵ ਤਾਕਤਾਂ ਨੇ, ਜਿਹੜੀਆਂ ਮਾੜੀ ਸੋਚ ਵਾਲੀਆਂ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਗੁਰੂ ਨਾਨਕ ਸਾਹਿਬ ਜੀ ਦੀ ਫਿਲੋਸਫੀ ਪੜ੍ਹੋ, ਸ਼ਾਇਦ ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲ ਪੈ ਜੇ ਅਤੇ ਸ਼ਾਇਦ ਤੁਸੀਂ ਇਹਦੇ 'ਚ ਤੁਸੀਂ ਵਿਸਾਈ ਹੋ, ਇਹ ਅਸ਼ਾਂਤੀ ਦੇ ਨਾਲ ਕੁਛ ਨਹੀਂ ਲੱਭਣਾ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ ਗਰੀਬ ਦੀ ਬਾਂਹ ਫੜਨੀ ਚਾਹੀਦੀ ਹੈ ਸਾਨੂੰ, ਅਤੇ ਉੱਥੇ ਜਿਹੜੇ ਕੁਲੀ ਹੈ ਜਾਂ ਹੋਰ ਜਿਹੜੇ ਮੁਲਾਜ਼ਮ ਹੈਗੇ ਜਿਹੜੇ ICP ਦੇ ਨੇੜੇ ਹੈਗੇ, ਤੁਸੀਂ ਅਕਸਰ ਉਹਨਾਂ ਦਾ ਮੁੱਦਾ ਵੀ ਚੱਕਦੇ ਹੈਗੇ ਆ, ਉਹਨਾਂ ਨੂੰ ਅੱਜ ਦੀ ਤਰੀਕ ਵਿੱਚ ਰੋਟੀ ਮਿਲਣੀ ਮੁਸ਼ਕਲ ਹੋਈ ਪਈ ਆ, ਉਹਨਾਂ ਲਈ ਕੀ ਕੀਤਾ ਜਾਵੇ? ਬਿਲਕੁਲ ਇਹੀ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਨਾ, ਜੇ ਅਰਥਚਾਰੇ ਵਾਸਤੇ ਲਾਂਘਾ ਖੁੱਲ੍ਹੇਗਾ, ਵਪਾਰ ਵਧੇਗਾ, ਤਦ ਹੀ ਉਹਨਾਂ ਦੇ ਹਾਲਾਤ ਠੀਕ ਹੋ ਸਕਣੇ। ਅਦਰਵਾਈਜ਼ ਮੈਂ ਮਤਲਬ ਦਲਾਸੇ ਹੀ ਦੇ ਸਕਦਾ, ਸਰਕਾਰ ਨੂੰ ਬੇਨਤੀ ਕਰ ਸਕਦਾ, ਪਰ ਜਿੰਨਾ ਚਿਰ ਅਮਲੀ ਜਾਮਾ ਨਹੀਂ ਸਰਕਾਰ ਬਣਾਉਂਦੀ। ਹੁਣ ਕਸਟਮ ਡਿਊਟੀ 200% ਕਰ ਦਿੱਤੀ, ਹੁਣ ਉਹਦੀ ਆਵਾਜ਼ ਰੱਖਾਂਗੇ ਵੀ ਹੁਣ ਕਸਟਮ ਡਿਊਟੀ ਖਤਮ ਕਰੋ, ਹੁਣ ਸਾਨੂੰ ਆਰਾਮ ਨਾਲ ਵਪਾਰ ਕਰਨ ਦਿਓ, ਕਿਉਂਕਿ ਦੁਰਘਟਨਾਵਾਂ ਮਾੜੀ ਘਟਨਾ ਵਾਪਰੀ ਸੀ ਬਾਲਾਕੋਟ ਵਾਲੀ, ਉਸ ਤੋਂ ਬਾਅਦ ਸਰਕਾਰ ਨੇ ਬੜਾ ਢੁੱਕਵਾਂ ਜਵਾਬ ਵੀ ਦਿੱਤਾ ਹਿੰਦੁਸਤਾਨ ਸਰਕਾਰ ਨੇ, ਪਰ ਉਸ ਤੋਂ ਬਾਅਦ ਜੇ ਹਾਲਾਤ ਸਖਾਵੇਂ ਹੋਣ ਨੂੰ ਚੱਲੇ ਨੇ ਤਾਂ ਆਪਾਂ ਨੂੰ ਚੱਲਣਾ ਚਾਹੀਦਾ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਸਰਕਾਰ ਦੁਬਾਰਾ ਮਤਲਬ ਵਪਾਰ ਸ਼ੁਰੂ ਹੋਏ ਨੇ, ਬੱਸ ਸ਼ੁਰੂ ਹੋਈ ਹੈ, ਰੇਲ ਸ਼ੁਰੂ ਹੋਈ ਹੈ, ਆਪਾਂ ਨੂੰ ਖਿੱਤੇ ਦੇ ਵਿੱਚ ਸ਼ਾਂਤੀ ਲਿਆਉਣ ਵਾਸਤੇ ਕੋਈ ਨਾ ਕੋਈ ਟੇਬਲ ਟਾਕ ਦਾ ਹੱਲ ਕੱਢਣਾ ਚਾਹੀਦਾ ਹੈ। ਅਤੇ ਅੰਮ੍ਰਿਤਸਰ ਤੋਂ ਜਿਹੜੇ ਜਹਾਜ਼ ਉੱਡਦੇ ਉਹਨਾਂ ਨੂੰ ਕੌਣ ਰੋਕ ਦਿੰਦਾ ਰਸਤੇ 'ਚ, ਪੱਖੇ ਕੌਣ ਬੰਦ ਕਰ ਦਿੰਦਾ ਉਹਨਾਂ? ਉਡਾਨਾਂ ਜਿਹੜੀਆਂ ਜਿਸ ਤਰੀਕੇ ਨਾਲ ਮਿਲਣੀਆਂ ਚਾਹੀਦੀਆਂ ਉਹ ਤਰੀਕੇ ਨਾਲ ਨਹੀਂ ਮਿਲ ਰਹੀਆਂ, ਕਿਉਂਕਿ ਜਨਰਲ ਪੁਰੀ ਸਾਹਿਬ ਉੱਥੇ ਆਏ ਸੀ ਡੈਲੀਗੇਸ਼ਨ ਅੰਬੈਸਡਰ ਦੇ ਨਾਲ, ਨੈਕਸਟ ਡੇ ਬਾਈਲੈਟਰਲ ਸਾਈਨ ਹੋਣੇ ਸੀ, ਉਹਦੀ ਰਿਵਿਊ ਵਾਸਤੇ ਮੀਟਿੰਗ ਸੀ। ਮੈਂ ਬੜੀ ਜ਼ੋਰ ਦੇ ਕੇ ਕਿਹਾ ਕਿ ਤੁਸੀਂ ਬਾਈਲੈਟਰ ਨੂੰ ਦੁਬਾਰਾ ਰਿਵਿਊ ਕਰੋ, ਅੰਮ੍ਰਿਤਸਰ ਜਿਹੜੀਆਂ ਏਅਰਲਾਈਨ ਆਉਣੀਆਂ ਚਾਹੁੰਦੀਆਂ ਨੇ, ਅਰਬ ਕੰਟਰੀ ਦੀਆਂ ਏਅਰਲਾਈਨ ਆਉਣੀਆਂ ਚਾਹੀਦੀਆਂ, ਇਤਿਹਾਦ ਆਉਣਾ ਚਾਹੁੰਦੀ ਹੈ, ਫਿਰ ਐਮੀਰੇਟਸ ਆਉਣਾ ਚਾਹੁੰਦੀਆਂ ਨੇ, ਕਤਰ ਵਾਲੇ ਆਪਣੀਆਂ ਸੀਟਾਂ ਵਧਾਉਣੀਆਂ ਚਾਹੁੰਦੇ ਨੇ, ਜਹਾਜ਼ ਵੱਡਾ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕਰਨ ਦੇ ਰਹੇ? ਕਿਉਂਕਿ ਸੀਟ ਸ਼ੇਅਰ ਜਿਹੜਾ ਇਹਨਾਂ ਦਾ ਫੁੱਲ ਹੈ ਅਤੇ ਉਹ ਦੁਬਾਰਾ ਰਿਵਿਊ ਕਰਨਗੇ ਅਤੇ ਪੁਆਇੰਟ ਆਫ ਕਾਲ ਅੰਮ੍ਰਿਤਸਰ ਕਰਨ, ਬਹੁਤ ਏਅਰਲਾਈਨ ਆਉਣਾ ਚਾਹੁੰਦੀਆਂ ਨੇ, ਪਰ ਉਹਨਾਂ ਨੇ ਫਿਰ ਉਹ ਮੀਟਿੰਗ ਜਿਹੜੀ ਉਸੇ ਤਰ੍ਹਾਂ ਹੀ ਕੱਢ ਦਿੱਤੀ, ਉਹ ਐਜ਼ ਇਟ ਇਜ਼ ਹੀ ਰਹਿ ਗਿਆ। ਸੋ ਹੁਣ ਪਾਰਲੀਮੈਂਟ ਦੇ ਵਿੱਚ ਫਿਰ ਦੁਬਾਰਾ ਗੱਲ ਰੱਖਾਂਗੇ, ਪਰ ਫਿਰ ਵਜ੍ਹਾ ਕੀ ਲੱਗਦੀ ਹੋਈ ਦੱਸੋ, ਵਜ੍ਹਾ ਮੈਨੂੰ ਦੱਸੋ, ਇਹ ਤਾਂ ਡਿਮਾਂਡ ਕਦੋਂ ਦੀ ਹੈ ਕਿ ਉਡਾਨਾਂ ਵੱਧ ਹੋਣ? ਦੇਖੋ ਅੱਗੇ ਨਾਲੋਂ ਉਡਾਨਾਂ ਵਧੀਆਂ ਨੇ, ਬਰਮਿੰਗਮ ਦੀ ਹੋਈ ਆ, ਏਅਰ ਏਸ਼ੀਆ ਚੱਲੀ ਹੈ, ਸਟੈਂਸਟਡ ਦੀ ਚੱਲੀ ਹੈ, ਪਰ ਅਸੀਂ ਉਹਦੇ ਨਾਲ ਸੰਤੁਸ਼ਟ ਨਹੀਂ ਹੈਗੇ। ਜਿਵੇਂ ਹੀਥਰੋ ਜਾਣੀ ਚਾਹੀਦੀ ਹੈ, ਦੁਬਈ ਦੀ ਏਅਰ ਇੰਡੀਆ ਜਾਵੇ, ਦੁਬਈ ਜਾਵੇ ਤਾਂ ਸਾਰੇ ਕਨੈਕਸ਼ਨ ਹੋ ਜਾਂਦਾ, ਇਤਿਹਾਦ ਆਉਣਾ ਚਾਹੁੰਦੀ ਉਹਨਾਂ ਨੂੰ ਮਿਲ ਜਾਵੇ ਤਾਂ ਵੀ ਕਨੈਕਸ਼ਨ ਹੁੰਦਾ, KLM ਆਵੇ, ਲੁਫਥਾਂਸਾ ਜਿਵੇਂ ਹੁਣ ਵੱਡੀਆਂ ਏਅਰਲਾਈਨ ਨੂੰ ਚਾਹੁੰਦੇ ਆ ਕਿ ਆ ਜਾਣ, ਪਰ ਵੱਡੀਆਂ ਏਅਰਲਾਈਨ ਨਹੀਂ ਆਉਂਦੀਆਂ, ਉਹਨਾਂ ਕੋਲ ਆਲਰੇਡੀ ਬਹੁਤ ਬਿਜ਼ਨਸ ਹੈਗਾ, ਜਿਹੜੀ ਨਵੀਂ ਏਅਰਲਾਈਨ ਆ ਉਹ ਆਉਣਾ ਚਾਹੁੰਦੀਆਂ ਨੇ। ਸੋ ਇਹਦੇ 'ਚ ਕਿਤੇ ਨਾ ਕਿਤੇ ਮਤਲਬ ਕੋਈ ਨਾ ਕੋਈ ਪ੍ਰੋਬਲਮ ਤਾਂ ਹੈਗੀ ਆ, ਪਰ ਆਪਾਂ ਆਵਾਜ਼ ਬੁਲੰਦ ਕਰਾਂਗੇ ਅਤੇ ਜੇ ਰੌਲਾ ਪਾਵਾਂਗੇ ਤਾਂ ਆਪਣੀ ਗੱਲ ਤਾਂ ਸੁਣੀ ਜਾਏਗੀ ਨਾ, ਐਡੀ ਤਾਂ ਗੱਲ ਨਹੀਂ ਮੈਂਬਰ ਪਾਰਲੀਮੈਂਟ ਤੁਸੀਂ ਚੁਣ ਕੇ ਭੇਜਿਆ। ਸੋ ਇਹ ਏਅਰਪੋਰਟ ਨੂੰ ਸਫਲ ਬਣਾਉਣਾ ਹੀ ਸਾਡਾ ਮੁੱਖ ਟੀਚਾ ਹੈ, ਹੁਣ ਤਾਂ ਖਾਸ ਕਰ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਗਿਆ, ਹੁਣ ਤਾਂ ਹੋਰ ਵੀ ਬਹੁਤ ਜ਼ਰੂਰੀ ਹੋ ਗਿਆ। ਇੱਕ ਆਖਰੀ ਸਵਾਲ, ਪ੍ਰਵਾਸੀ ਭਾਈਚਾਰੇ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਪ੍ਰਵਾਸੀ ਭਾਈਚਾਰੇ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਮੈਕਸੀਮਮ ਹੁਣ ਅੰਮ੍ਰਿਤਸਰ ਸ਼ਹਿਰ ਪਹੁੰਚਿਆ ਕਰੋ, ਕਿਉਂਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲ੍ਹ ਗਿਆ, ਸੁਲਤਾਨਪੁਰ ਲੋਧੀ ਵੀ ਹੈ, ਪਟਨਾ ਸਾਹਿਬ ਦੀ ਫਲਾਈਟ ਵੀ ਆ, ਹਜ਼ੂਰ ਸਾਹਿਬ ਦੀ ਫਲਾਈਟ ਵੀ ਹੈਗੀ ਹੈ। ਸੋ ਇਸ ਕਰਕੇ ਤੁਸੀਂ ਇੱਥੇ ਆਇਆ ਕਰੋ, ਔਰ ਸਭ ਤੋਂ ਵੱਧ ਇੱਕ ਹੀ ਬੇਨਤੀ ਕਰੂੰ ਪ੍ਰਵਾਸੀ ਭਾਰਤੀਆਂ ਨੂੰ ਕਿ ਆਪੋ ਆਪਣੇ ਪਿੰਡਾਂ ਦੇ ਸਕੂਲਾਂ ਨੂੰ ਅਡੋਪਟ ਕਰੋ, ਥੋੜ੍ਹਾ ਕੁ ਚਿਰ ਵਾਸਤੇ ਦਾਣ ਦੀ ਦਿਸ਼ਾ ਜਿਹੜੀ ਆ ਨਾ ਉਹ ਮਹਾਂਦਰਾ ਸਕੂਲ ਵੱਲ ਨੂੰ ਮੋੜ ਦਿਓ, ਅਤੇ ਮੇਰਾ ਖਿਆਲ ਆ ਕਾਫੀ ਹੱਦ ਤੱਕ ਸਾਡਾ ਫਰਕ ਪਊ, ਕਿਉਂਕਿ ਥੋੜ੍ਹਾ ਜਿਹਾ NRIs ਵੱਲੋਂ ਮੈਂ ਕਹਿ ਦਿੰਦਾ ਉਹਨਾਂ ਦੀਆਂ ਮੁਸ਼ਕਲਾਂ ਵੀ ਤੁਸੀਂ ਸੁਣਿਆ ਕਰੋ, ਪਿੰਡ ਅਡੋਪਟ ਕਰ ਲੈਣਗੇ। ਬਿਲਕੁਲ, ਅਸੀਂ ਮੈਂ ਹਮੇਸ਼ਾ ਹੀ ਮਤਲਬ ਵੇਖੋ ਆਪਣੇ ਆ, ਮੇਰਾ ਫੇਸਬੁੱਕ ਦੇ ਉੱਤੇ ਈਮੇਲ ਹੈਗਾ, ਜਿਹਨੂੰ ਕਿਸੇ ਨੂੰ ਕੋਈ ਮੁਸ਼ਕਲ ਹੈ ਮੈਂ ਹਾਜ਼ਰ ਹਾਂ, ਮੈਂ ਨਾਲ ਖੜੂੰਗਾ ਜਿੱਥੇ ਵੀ ਲੋੜ ਹੋਈ। ਚਲੋ, ਬਹੁਤ ਧੰਨਵਾਦ ਗੁਰਜੀਤ ਸਿੰਘ ਔਜਲਾ।
ਮੈਂ ਪਹਿਲੇ ਸਭ ਤੋਂ ਪਹਿਲਾਂ ਸਾਰੇ ਸਿੱਖਾਂ ਨੂੰ ਆਹ ਗੁਰਪੁਰਬ ਦੀਆਂ ਬਹੁਤ ਲੱਖ ਲੱਖ ਵਧਾਈ ਦਿੰਦੀ ਹੈਗੀ ਆ। ਸਾਨੂੰ ਪ੍ਰੋਗਰਾਮ ਬਹੁਤ ਅੱਛਾ ਸੀਗਾ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਨੂੰ ਆਹ ਓਪਰਚੁਨਿਟੀ ਮਿਲੀ ਇੱਥੇ ਸੁਲਤਾਨਪੁਰ ਲੋਧੀ ਆ ਕੇ ਦਰਸ਼ਨ ਕਰਨ ਦੇ। ਤੁਸੀਂ ਇਕੱਲੇ ਆਏ ਹੋ ਜਾਂ? ਨਹੀਂ ਸੀ, ਸਾਡੀ ਬਹੁਤ ਵੱਡੀ ਡੈਲੀਗੇਸ਼ਨ ਆਈ ਹੈ। ਜਿਹੜੇ ਅਸੀਂ ਕਰਤਾਰਪੁਰ ਕੋਰੀਡੋਰ ਵੀ ਗਏ ਸੀਗੇ ਅਤੇ ਉਹ ਕਈ ਜਗ੍ਹਾ 'ਤੇ ਅਸੀਂ ਹੋਰ ਵੀ ਵਿਜ਼ਿਟ ਕੀਤਾ ਹੈਗਾ ਅਤੇ 50 ਜਾਣੇ ਆਏ ਹੈਗੇ ਆ UK ਤੋਂ। ਕਾਫੀ ਵੱਡੀ ਜੱਥਾ ਲੈ ਕੇ ਆਏ ਅਸੀਂ। ਹਾਂਜੀ, ਅਤੇ ਜਦੋਂ ਉੱਥੇ ਤੁਸੀਂ ਸ਼੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਗਏ ਸੀਗੇ ਅਤੇ ਉੱਥੋਂ ਦੇ ਲੋਕ ਤੁਹਾਨੂੰ ਮਿਲੇ ਅਤੇ ਕੀ ਕਹਿੰਦੇ? ਹਾਂ, ਐਕਚੁਲੀ ਥੋੜ੍ਹੇ ਉਹ ਵੀ ਬਹੁਤ ਸਰਪ੍ਰਾਈਜ਼ ਸੀਗੇ ਵੀ ਅਸੀਂ ਆਏ ਹੈਗੇ ਹਾਂ UK ਤੋਂ ਵਾਇਆ ਇੰਡੀਆ ਅਤੇ ਅਸੀਂ ਉਹਨਾਂ ਨੂੰ ਐਕਸਪਲੇਨ ਕੀਤਾ ਵੀ ਸਾਡੇ ਲਈ ਬਹੁਤ ਇੰਪੋਰਟੈਂਟ ਸੀਗਾ ਵੀ ਉੱਥੇ ਆਉਣਾ ਅਤੇ ਦਰਸ਼ਨ ਕਰਨਾ ਅਤੇ ਆਹ ਦੋਨੋਂ ਗਵਰਨਮੈਂਟਸ ਨੇ ਬਹੁਤ ਵੱਡਾ ਹਿਸਟੋਰਿਕ ਸਟੈਪ ਲਿਆ ਹੈਗਾ ਐਂਡ ਬੜਾ ਹਿਸਟੋਰਿਕ ਡੇ ਸੀ ਅਤੇ ਉੱਥੇ ਇਟ ਵਾਜ਼ ਰੀਅਲੀ ਗੁੱਡ ਟੂ ਬੀ ਦੇ ਵੀ ਬਹੁਤ ਉਹਨਾਂ ਨੇ ਅੱਛਾ ਪ੍ਰੋਗਰਾਮ ਕੀਤਾ ਸੀਗਾ ਅਤੇ ਸਾਰੇ ਹੁਣ ਮੈਂ ਅਰਜ ਕਰੂੰਗੀ ਵੀ ਆਪਣੇ ਸਾਰੇ ਸਿੱਖਾਂ ਨੂੰ ਵੀ ਉੱਥੇ ਜਾ ਕੇ ਦਰਸ਼ਨ ਕਰਨ ਕਰਤਾਰਪੁਰ ਸਾਹਿਬ। ਵੈਸੇ ਨੀਨਾ ਜੀ, ਇਹ ਮੌਕਾ ਨਹੀਂ ਹੈਗਾ ਸਵਾਲ ਪੁੱਛਣ ਦਾ, ਪਰ ਸਵਾਲ ਪੁੱਛਣਾ ਬਣਦਾ ਹੈਗਾ। ਇੱਥੋਂ ਵਾਰ ਵਾਰ ਕਿਹਾ ਜਾਂਦਾ ਕਿ UK ਧਰਤੀ ਤੋਂ ਰੈਫਰੈਂਡਮ 2020 ਨੂੰ ਸਪੋਰਟ ਕੀਤੀ ਜਾ ਰਹੀ ਹੈ। ਨਹੀਂ, ਮੇਰੇ ਖਿਆਲ 'ਚ ਉਹ ਬੜਾ ਇੱਕ ਛੋਟਾ ਜਿਹਾ ਗਰੁੱਪ ਹੈਗਾ। ਮਜੋਰਿਟੀ ਆਫ ਦਾ ਸਿੱਖਸ ਡੂ ਨੋਟ ਸਪੋਰਟ ਦਿਸ। ਮੀਨ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਮੈਨੂੰ ਜਿਹੜੇ ਜਾਣਦੇ ਆ ਸਿੱਖ, ਅਤੇ ਮੈਂ ਇਲੈਕਟਿਡ ਪੋਲੀਟੀਸ਼ੀਅਨਸ ਆ, ਮੇਰੀ ਬਹੁਤ ਸਾਰਿਆਂ ਦੇ ਨਾਲ ਗੱਲ ਹੁੰਦੀ ਹੈ, ਉਹ ਕਹਿ ਰਹੇ ਆ ਵੀ ਉਹ ਨਹੀਂ ਸਪੋਰਟ ਕਰਦੇ। ਇੱਕ ਛੋਟਾ ਜਿਹਾ ਗਰੁੱਪ ਹੈ, ਉਹ ਉਹਨੂੰ ਬੜੀ ਵੱਡੀ ਤੁਸੀਂ ਪਬਲਿਸਿਟੀ ਦੇ ਰਹੇ ਹੋ। ਉਹ ਯੂ ਨੋ ਈਵਨ 1% ਵੀ ਨਹੀਂ ਹੋਏਗਾ ਸਿੱਖਾਂ ਦਾ ਜਿਹੜੇ UK 'ਚ ਰਹਿ ਰਹੇ ਆ। ਕੈਪਟਨ ਸਾਹਿਬ ਇੱਥੇ ਅਕਸਰ ਕਹਿ ਦਿੰਦੇ, ਮੈਂ ਤਾਂ ਸਵਾਲ ਕੀਤਾ ਸੀਗਾ। ਹਾਂ, ਮੈਂ ਵੀ ਕਹਿ ਸਕਦੇ ਹਾਂ, ਪਰ ਮੈਂ ਤੁਹਾਨੂੰ ਕਹਿ ਰਹੀ ਹਾਂ ਮੈਂ UK ਦੀ ਹਾਂ ਅਤੇ ਉੱਥੇ ਇੰਨੀ ਉਹਦੀ ਸਪੋਰਟ ਹੈ ਨਹੀਂ ਗੀ। ਮੇਨ ਸਟ੍ਰੀਮ ਜਿਹੜੇ ਹੈਗੇ ਆ ਆਪਣੇ ਜਿਹੜੇ ਸਿੱਖ, ਉਹ ਸਾਰਾ ਚਾਹੁੰਦੇ ਹੈਗੇ ਆ ਵੀ ਇੱਥੇ ਰਹਿਣ ਅਤੇ ਪਾਰਟ ਆਫ ਇੰਡੀਆ, ਉੱਥੇ ਇਹਨਾਂ ਦੇ ਰਿਸ਼ਤੇਦਾਰ ਹੈਗੇ ਆ, ਉਹਨੇ ਕੋਈ ਚਾਹੁੰਦਾ ਵੀ ਅਸੀਂ ਸੈਪਰੇਟ ਹੋ ਜਾਈਏ ਤਾਂ ਰੈਫਰੈਂਡਮ ਹੋਵੇ। ਆਖਰੀ ਸਵਾਲ, ਇੱਥੋਂ UK ਦੀ ਸੰਗਤ ਵੀ ਤੁਹਾਨੂੰ ਸੁਣ ਰਹੀ ਹੈ, ਅਮੈਰੀਕਾ ਦੀ ਸੰਗਤ ਤੁਹਾਨੂੰ ਸੁਣ ਰਹੀ ਹੈ, ਕੈਨੇਡਾ ਦੀ ਸੰਗਤ ਸੁਣ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ? ਮੈਂ ਪਹਿਲਾਂ ਸਭ ਨੂੰ ਬਹੁਤ ਲੱਖ ਲੱਖ ਵਧਾਈ ਦਿੰਦੀ ਹੈਗੀ ਹਾਂ ਵੀ ਇੱਥੇ ਸੁਲਤਾਨਪੁਰ ਲੋਧੀ ਬੜਾ ਅੱਛਾ ਪ੍ਰੋਗਰਾਮ ਸੀਗਾ ਅਤੇ ਮੈਂ ਉਹਨਾਂ ਸਾਰਿਆਂ ਨੂੰ ਇਨਕਰੇਜ ਕਰੂੰਗੀ ਵੀ ਉਹ ਵੀ ਆ ਕੇ ਕਰਤਾਰਪੁਰ ਸਾਹਿਬ ਦਰਸ਼ਨ ਕਰਨ। ਬਹੁਤ ਧੰਨਵਾਦ ਨੀਨਾ ਗਿੱਲ ਜੀ। ਨੀਨਾ ਜੀ ਸਾਡੇ ਨਾਲ ਮੌਜੂਦ ਸਨ ਅਤੇ ਇਹਨਾਂ ਨੇ ਜਿਸ ਤਰੀਕੇ ਨਾਲ ਦੱਸਿਆ ਹੈਗਾ ਕਿ ਜਿਹੜੀਆਂ ਗੱਲਾਂ ਇਸ ਧਰਤੀ ਤੋਂ ਕੀਤੀਆਂ ਜਾਂਦੀਆਂ ਹੈਗੀਆਂ ਉਸ ਧਰਤੀ 'ਤੇ ਕਿੰਨਾ ਅਸਰ ਪਾਉਂਦੀਆਂ ਹੈਗੀਆਂ। ਇਹਨਾਂ ਨੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਦਿੱਤੀਆਂ ਹੈਗੀਆਂ ਅਤੇ ਸ਼੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ ਆਏ ਆ ਅਤੇ ਕਹਿ ਰਹੇ ਹੈਗੇ UK ਦੀ ਧਰਤੀ ਤੋਂ ਰੈਫਰੈਂਡਮ 2020 ਨੂੰ ਕੋਈ ਸਪੋਰਟ ਨਹੀਂ ਕਰ ਰਿਹਾ। ਅੱਜ ਇਹ ਮੌਕਾ ਨਹੀਂ ਗੱਲ ਕਰਨ ਦਾ, ਪਰ ਇਹ UK ਤੋਂ ਆਏ ਸੀ ਇਸ ਲਈ ਸਵਾਲ ਇਹਨਾਂ ਤੋਂ ਬਣਦਾ ਸੀ, ਅਸੀਂ ਸਵਾਲ ਪੁੱਛਿਆ ਹੈਗਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਅਸੀਂ ਹਰ ਵਰਗ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰ ਵਰਗ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਇਹਨਾਂ ਦੇ ਵਿਚਾਲੇ ਇੱਕ ਰਿਕਾਰਡ ਹੋਲਡਰ ਬਾਬਾ ਜਿਹੜੇ ਕਿ ਮੇਜਰ ਸਿੰਘ ਜਿਨ੍ਹਾਂ ਦਾ ਨਾਮ ਹੈ ਅਤੇ 425 ਮੀਟਰ ਦੀ ਦਸਤਾਰ ਸਜਾਉਂਦੇ ਰਹੇ ਆ। ਅੱਜ ਪਤਾ ਨਹੀਂ ਇਸ ਦਸਤਾਰ ਦੀ ਲੰਬਾਈ ਕਿੰਨੀ ਹੈਗੀ ਹੈ ਅਤੇ ਭਾਰ ਕਿੰਨਾ ਹੈਗਾ ਉਹ ਸਮਝਣ ਦੀ ਕੋਸ਼ਿਸ਼ ਕਰਾਂਗੇ, ਪਰ ਜਦੋਂ ਸਵਾਲ ਕਰਦਾ ਹੈਗਾ ਤਾਂ ਹਮੇਸ਼ਾ ਇਹ ਕਹਿੰਦੇ ਆ ਕਿ ਫੁੱਲ ਵਰਗੀ ਦਸਤਾਰ ਹੈ ਕੀ ਹੈ। ਮੇਜਰ ਸਿੰਘ ਜੀ, ਤੁਹਾਡਾ ਬਹੁਤ ਸਵਾਗਤ ਹੈ ਪ੍ਰਕਾਸ਼ਪੁਰ ਦੀਆਂ, ਤੁਹਾਨੂੰ ਬਹੁਤ ਮੁਬਾਰਕਾਂ। ਬਹੁਤ ਬਹੁਤ ਵਧਾਈ ਗੁਰੂ ਖਾਲਸਾ ਨੂੰ। ਅੱਜ ਵੀ ਮੈਂ ਇਹੀ ਸਵਾਲ ਕਰ ਰਿਹਾ ਜਿਹੜਾ ਮੈਂ ਤੁਹਾਨੂੰ ਹਰ ਸਾਲ ਤਕਰੀਬਨ ਕਰਦਾ, ਕਿੰਨੇ ਮੀਟਰ ਦੀ ਦਸਤਾਰ ਹੈ ਅਤੇ ਕਿੰਨੀ ਭਾਰੀ ਹੈ? ਕੋਈ ਮੀਟਰ 'ਤੇ ਬੇਗਿਣਤੀ ਹੋ ਸਕਦੇ ਆ, ਕੋਈ ਗਿਣਤ ਨਹੀਂ ਹੁੰਦੀ। ਭਾਰਤ ਲੱਗੇ ਤਾਂ ਫਿਰ ਕਾਹਦੇ ਚੱਕੀਏ। ਇਹ ਇੱਕ ਜਿਵੇਂ ਗੁਲਾਬ ਦਾ ਫੁੱਲ ਕੰਡਿਆਂ 'ਚ ਖਿੜਿਆ ਹੁੰਦਾ, ਸੋਹਣਾ ਵੀ ਲੱਗਦਾ, ਤੁਸੀਂ ਸੁਗੰਧੀ ਵੀ ਹੁੰਦੀ ਆ। ਸਾਨੂੰ ਗੁਲਾਬ ਦੇ ਫੁੱਲ ਤੋਂ ਵੀ ਕੰਮ ਲੱਗ ਰਹੀ ਹੈ। ਤੁਸੀਂ ਪਹਿਲਾਂ 425 ਮੀਟਰ ਦੀ ਦਸਤਾਰ ਸਜਾਉਂਦੇ ਰਹੇ ਹੋ, ਜਦ ਤੱਕ ਮੈਨੂੰ ਜਾਣਕਾਰੀ ਹੈ ਕਿ ਉਹ ਤੁਸੀਂ ਭਾਰ ਵੀ ਦੱਸ ਦਿੰਦੇ ਸੀਗੇ, ਪਰ ਕੈਮਰੇ ਅੱਗੇ ਕਿਉਂ ਨਹੀਂ ਦੱਸਦੇ ਤੁਸੀਂ ਭਾਰ ਦਾ? ਕੈਮਰੇ ਅੱਗੇ ਸਾਨੂੰ ਮੀਡੀਆ ਸਭ ਕੁਛ ਤੋਲ ਹੱਟੀ ਆ, ਤੁਸੀਂ ਤੋਲ ਕੇ ਸਭ ਕੁਛ ਸਾਰਾ ਕੁਛ ਲਾ ਕੇ। ਹੁਣ ਵੀ ਜੇ ਇੱਕ ਤਾਂ ਮੈਨੂੰ ਰੋਸ ਆਉਂਦਾ ਆ ਵੀ ਜਿਹੜਾ ਮੈਂ 2010 ਤੋਂ ਗਿਨੀਜ਼ ਬੁੱਕ ਵਰਲਡ ਰਿਕਾਰਡ 'ਤੇ ਹੋਇਆ ਸੀ ਅਤੇ ਜਿਹਨੂੰ ਗੁੜਗਾਓਂ ਤੋਂ ਇੱਕ ਚਿੱਠੀ ਨਿਕਲੀ, ਉੱਥੇ ਮੈਂ ਨਹੀਂ ਗਿਆ ਕਿ ਮੇਰਾ ਸੰਗਤਾਂ 'ਚ ਮਾਣ ਆ, ਮੈਂ ਕਿਸੇ ਮਾਣ ਲੈਣ ਨੂੰ ਗੁੜਗਾਓਂ ਨਹੀਂ ਜਾਣਾ। ਮੇਰਾ ਇਹ ਦੁੱਖ ਲੱਗਦਾ ਵੀ ਕੋਈ ਤਾਂ ਵਾਲ ਕਰੰਟ ਖੋਲ੍ਹਣ ਆਇਆ ਤਾਂ ਮੀਡੀਆ ਆਪਣਾ ਉਹਦੇ ਬੁੱਕ ਰਿਲੀਜ ਕੀਤੀ ਗਈ ਆ, ਕੋਈ ਨਹੁੰ ਵਧਾਉਣ ਆਇਆ ਕੀਤੀ ਗਈ ਆ। ਇੱਕ ਜ਼ਿੰਦਗੀ ਮੌਰਦੀ ਖੇਡ ਆ ਜੋ ਮੀਡੀਆ ਦੇ ਸਾਹਮਣੇ ਝੁਲਦੀ ਕੋਈ ਲੁਕੋ ਵਾਲੀ ਗੱਲ ਨਹੀਂ। ਸਵੇਰ ਤੋਂ ਲਾ ਕੇ ਸ਼ਾਮ ਤੱਕ ਝੁਲਣਾ ਹੀ ਚੱਲਣਾ, ਪਰ ਮੈਨੂੰ ਗਿਨੀਜ਼ ਬੁੱਕ ਵਰਲਡ ਰਿਕਾਰਡ ਦੀ ਬੁੱਕ ਨੇ ਅੱਖੋਂ ਓਹਲੇ ਕਰ ਛੱਡਿਆ। ਕਿੰਨਾ ਵਕਤ ਲੱਗਦਾ ਤੁਹਾਨੂੰ ਦਸਤਾਰ ਸਜਾਉਣ ਦੇ ਲਈ? ਪਹਿਲਾਂ
4 मीटर का रिकॉर्ड बंद से जां 3 घंटे तो 5 मिनट उपर जां 3 घंटे तो 5 मिनट तो नीचे रखते सी। हुण कुछ मेरा एक्सीडेंट होने के करके दोनों मोटे मेरे फ्रैक्चर हो गए सी, गड्डी ते किक्कर डिग पई सी मेरे एक्सीडेंट होना। हुण भी फिर भी गुरु की कृपा दे नाल 250-300 मीटर मैं हुण भी चला लैना। इहदा मकसद की है, की सुनेहा देना चाहुंदे तुसीं? मकसद तो उही आ कि जिहड़ियां आउण वालियां पीढ़ियां साडियां नशा च लीन होण डईआं, गुआंढी मुल्क धड़ाधड़ पाकिस्तान वाला बन्नो नशे सट रहा, वो नशा कित्थे आउंदा? मीडिया तो भी लुकया हा नहीं, प्रशासन तो भी लुकया हा नहीं, दुनिया तो भी लुकया हा नहीं, बस फैली करन वाले बच्चे गलत विलड़ बच्चे उत्थे जाके बहिंदे आ, उत्थों नशा दे धारने ज़्यादा हुंदे आ। जिहड़े वीर आप नाइयां तों बच गए उहनां दे बच्चे भी उधर ना मूँह ना करनगे। साडा तो इहो संदेश आ बाबे नानक दे 550 साल दिहाड़े ते वी दाढ़ी केस रखो, गुरु वाले होवो, खंडे पाठ दा अमर छको, किरत करो, वंड छको, नाम जपो, इहो सुनेहा साडा। एक आखिरी सवाल, श्री गुरु नानक देव जी दे प्रकाश पुरब मौके तुसी इस मुल्क दी जवानी नूं ते इस तों सरहद पार वसदे गुरु नानक नाम लेवा संगत जिहड़ी देश विदेश विच वसदी हैगी, उहनां नूं की कहना चाहोगे? असीं इह देश विदेश दीआं संगतां नूं गुरु नानक पातशाह दे जन्म दिहाड़े दी लख लख वधाई दिंदे आ। ते बाकी साडा इहो आ वी नशा तों दूर होवो, दाढ़ी केस रखो, खंडे पट दा अमर छक के तैयार पुर तैयार होवो, आप तरो ते अपणियां कोला उतारो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਮੇਜਰ ਸਿੰਘ, ਜ਼ਿਲ੍ਹਾ ਜਲੰਧਰ, ਪਿੰਡ ਬਾਲਨ ਆਉਣ ਵਾਲੇ, ਇਸ ਟਾਈਮ ਸੇਵਾ ਜ਼ਿਲ੍ਹਾ ਕਪੂਰਥਲਾ, ਪਿੰਡ ਫੱਤੂ ਢੀਂਗਾ, ਛਾਉਣੀ ਬੁੱਢਾ ਦਲ ਜਥੇਦਾਰ ਬਾਬਾ ਬਲਵੀਰ ਸਿੰਘ ਦੀ ਛਾਉਣੀ ਦੇ ਮਹੰਤ ਹੈ। ਇਸ ਟਾਈਮ ਦੇ ਮੌਕੇ 'ਤੇ ਜਿਉਂ ਤੋਂ ਲਾ ਕੇ ਮੈਂ ਸੇਵਾ ਕੀਤੀ ਆ, ਪੰਥ ਬੁੱਢੇ ਦਲ ਵਿੱਚ ਬਾਬਾ ਬਲਦੀਪ ਬਲਵੀਰ ਸਿੰਘ ਦੀ ਗਵਾਹੀ ਹੇਠ ਸੇਵਾ ਕਰਦਾ ਰਿਹਾ ਅਤੇ ਜ਼ਿੰਦਗੀ ਭਰ ਮੈਂ ਉਹਦੀ ਸੇਵਾ ਪੰਥ ਦੀ ਕਰਦਾ ਰਹੂੰਗਾ। ਸ਼੍ਰੀ ਕਰਤਾਰਪੁਰ ਸਾਹਿਬ ਜਾਣ ਨੂੰ ਜੀ ਕਰਦਾ? ਕਰਦਾ ਜੀ। ਕਦੋਂ ਜਾ ਰਹੇ ਹੋ? ਜਦੋਂ ਵੀ ਸਾਨੂੰ ਉੱਥੇ ਦਰਸ਼ਨ ਕਰਨ ਦਾ ਮੌਕਾ ਮਿਲੇ, ਹੁਣ ਇੱਥੇ ਸੀਗੇ, ਉਦਣ ਵੀ ਜਿੱਦਾਂ ਡੋਰ ਖੁੱਲ੍ਹੀ ਆ 9 ਤਰੀਕ ਨੂੰ ਵੀ ਜਾ ਕੇ ਆਏ ਹਾਂ, ਉਦੋਂ ਪਿੱਛੇ ਰਹਿ ਗਏ ਹਾਂ, ਨਹੀਂ ਜਾ ਸਕਦੇ ਹੈਗੇ, ਦਿੱਕਤ ਆਉਂਦੀ ਸੀਗੀ। ਹੁਣ ਸਤਿਗੁਰ ਕਿਰਪਾ ਕਰੂਗਾ, ਜੇ ਆਧਾਰ ਕਾਰਡ 'ਤੇ ਜੇ ਮੇਰੇ ਤੋਂ ਪਾਸਪੋਰਟ ਵੀ ਹੈਗੇ ਆ, ਜਿੱਦਾਂ ਵੀ ਹੋਊਗਾ ਮੈਂ ਕਰਤਾਰਪੁਰ ਸਾਹਿਬ ਦੇ ਸਤਿਗੁਰ ਦੇ ਚਰਨਾਂ ਦੇ ਵਿੱਚ ਦਰਬਾਰ ਦੇ ਝਾੜੂ 2 ਘੰਟੇ ਜ਼ਰੂਰ ਲਾ ਕੇ ਆਵਾਂ। ਚਲੋ, ਬਹੁਤ ਧੰਨਵਾਦ ਮੇਜਰ ਸਿੰਘ ਖਰਾ ਨੇ ਜਿਹੜੀਆਂ ਗੱਲਾਂ ਕਹੀਆਂ ਹੈਗੀਆਂ। ਸਾਡੇ ਵਰਗੇ ਲੋਕ ਵੀ ਆ ਜਿਹੜੇ ਉਹਨਾਂ ਗੱਲਾਂ 'ਤੇ ਪੂਰਨ ਤੌਰ 'ਤੇ ਖਰੇ ਨਹੀਂ ਉਤਰ ਸਕਦੇ ਕਿ, ਪਰ ਇਹਨਾਂ ਦੇ ਵਿਚਾਰ ਜਾਣ ਕੇ ਇਉਂ ਲੱਗਿਆ ਕਿ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਕਿ ਹੈ ਬਾਬਾ ਨਾਨਕ ਨੇ ਜੋ ਫਲਸਫਾ ਦਿੱਤਾ ਹੈਗਾ, ਜੇ ਅੱਜ ਅਸੀਂ ਪੁਰਾਣੀਆਂ ਚੀਜ਼ਾਂ ਭੁੱਲ ਕੇ ਨਵੀਆਂ ਕੋਸ਼ਿਸ਼ਾਂ ਆਰੰਭ ਕਰ ਦਈਏ ਤਾਂ ਗੁਰੂ ਨਾਨਕ ਸਾਹਿਬ ਨੂੰ ਇਹ ਇੱਕ ਸੱਚੀ ਹੈ ਜਿਹੜੀ ਉਹ ਸਾਡੇ ਵੱਲੋਂ ਇੱਕ ਸੱਚਾ ਸਨਮਾਨ ਹੋਵੇਗਾ ਅਤੇ ਉਹ ਸਨਮਾਨ ਨੂੰ ਦੇਣਾ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਫਰਜ਼ ਹੈਗਾ। ਪੌਣ ਪਾਣੀ ਬਚਾਉਣਾ ਹੈਗਾ, ਧਰਤੀ ਬਚਾਉਣੀ ਹੈਗੀ, ਜੀਵ ਜੰਤੂ ਬਚਾਉਣੇ ਹੈਗੇ ਆ ਅਤੇ ਗਰੀਬ ਦੀ ਬਾਂਹ ਫੜਨੀ ਹੈਗੀ ਆ। ਇਹ ਗੁਰੂ ਨਾਨਕ ਸਾਹਿਬ ਨੇ ਫਲਸਫਾ ਦਿੱਤਾ ਸੀ ਸਾਨੂੰ ਅਤੇ ਉਸ ਫਲਸਫੇ ਦੇ ਅਸੀਂ ਧਾਰਨੀ ਹੋਈਏ। ਬਾਬੇ ਨਾਨਕ ਦੀ ਧਰਤੀ ਸੁਲਤਾਨਪੁਰ ਲੋਧੀ 'ਚ ਸੰਗਤ ਦਾ ਸੈਲਾਬ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਅਤੇ ਇਸ ਦੇ ਵਿਚਾਲੇ ਜਿਹੜੀ ਇੱਥੋਂ ਦੀ ਸੰਗਤ ਹੈ ਕਿ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਹੈਗੀ ਆ ਅਤੇ ਸਿੰਘ ਸਾਹਿਬ ਸਾਡੇ ਨਾਲ ਹੈਗੇ ਆ। ਪ੍ਰਕਾਸ਼ਪੁਰ ਦੀਆਂ ਤੁਹਾਨੂੰ ਬਹੁਤ ਮੁਬਾਰਕਾਂ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਇਹ ਕਿਸ ਤਰ੍ਹਾਂ ਦੇ ਬੰਦੋਬਸਤ ਇੱਥੇ ਤੁਹਾਨੂੰ ਲੱਗੇ ਆ, ਸਾਰੇ ਜਿਸ ਤਰੀਕੇ ਨਾਲ ਸਾਰੇ ਸਮਾਗਮ ਚੱਲ ਰਹੇ ਆ? ਬਹੁਤ ਵਧੀਆ ਜੀ, ਜਿਨ੍ਹਾਂ ਗੁਰਮੁਖਾਂ ਨੇ ਲਾਹਾ ਲੈਣਾ ਉਹ ਲਾਹਾ ਲੈ ਰਹੇ ਨੇ ਜੀ। ਜੋ ਸਿੱਖਿਆ ਦਿੱਤੀ ਹੈ ਗੁਰੂ ਨਾਨਕ ਪਾਤਸ਼ਾਹ ਨੇ ਉਹ ਸਿੱਖਿਆ ਅਤੇ ਗੁਰਮੁਖ ਉਹੀ ਲੈਣ ਵਾਸਤੇ ਆ ਰਹੇ ਨੇ ਤਾਂ ਕਿ ਅਸੀਂ ਉਹਨਾਂ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਦੀ ਜਾਚ ਸਿੱਖਦੇ ਹੋਇਆਂ ਚੰਗੇ ਆਪਣੇ ਜੀਵਨ ਬਤੀਤ ਕਰੀਏ ਜੀ। ਸਿੰਘ ਸਾਹਿਬ, ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਅਸੀਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਸਾਰੇ ਅਸੀਂ ਇੱਕ ਦੂਜੇ ਨੂੰ ਸੁਨੇਹਾ ਵੀ ਦੇ ਰਹੇ ਹਾਂ, ਤੁਹਾਨੂੰ ਲੱਗਦਾ ਕਿ ਅਸੀਂ ਇਹਨਾਂ ਸਮਾਗਮਾਂ ਤੋਂ ਬਾਅਦ ਕੁਝ ਹੋਰ ਨਵਾਂ ਸਿੱਖ ਸਕਾਂਗੇ? ਹਾਂਜੀ, ਜੋ ਗੁਰਮੁਖ ਪਿਆਰਿਆਂ ਨੇ ਆਪਾਂ ਨੂੰ ਬੜੇ ਪਿਆਰ ਦੇ ਨਾਲ ਸਮਝਾਇਆ ਹੈ, ਗੁਰਬਾਣੀ ਦੁਆਰਾ ਸਿੱਖਿਆ ਦਿੱਤੀ ਹੈ, ਆਪਣੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਜੋ ਬਾਨੀ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਹੋ ਦੇ, ਸੋ ਇਹ ਮੇਨ ਮੁਖੀ ਆਪਣੇ ਭਾਈ ਸਾਹਿਬ ਭਾਈ ਦਲਵੀਰ ਸਿੰਘ ਤਰਮਾਲਾ ਜੀ। ਸੋ ਗੁਰਬਾਣੀ ਦੁਆਰਾ ਜਿਹੜੇ ਗੁਰਮੁਖਾਂ ਨੇ ਸਾਰਾ ਗਿਆਨ ਸਮਝਾਇਆ, ਜੋ ਗੁਰੂ ਨਾਨਕ ਦੇ ਘਰ ਨੇ ਸਮਝਾਇਆ ਹੈ, ਜੇ ਉਸ ਨੂੰ ਅਸੀਂ ਫਾਲੋ ਕਰਾਂਗੇ ਤਾਂ ਆਪਣੇ ਜੀਵਨ 'ਚ ਤਬਦੀਲੀ ਆਏਗੀ, ਸਦਾ ਸੁੱਖ ਮਣਗੇ, ਆਨੰਦ ਮਣਗੇ, ਆਪਦੇ ਘਰ ਜਾ ਕੇ ਵਾਸਾ ਕਰ ਸਕਦੇ ਹਾਂ। ਨੌਜਵਾਨ ਵੀ ਸਾਡੇ ਨਾਲ ਹੈਗੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਅਸੀਂ ਅੱਗੇ ਕਿਵੇਂ ਵਧਾਵਾਂਗੇ? ਮੈਨੂੰ ਲੱਗਦਾ ਅੱਜ ਦਾ ਨੌਜਵਾਨ ਆ ਜਿਹੜਾ ਉਹ ਗੱਲ ਕਰਨ ਤੋਂ ਵੀ ਝਿਜਕਦਾ ਪਿਆ ਹੈਗਾ, ਪਤਾ ਨਹੀਂ ਕਿਉਂ ਝਿਜਕਦਾ ਪਿਆ। ਅਸੀਂ ਚਾਹੁੰਦੇ ਹਾਂ ਨੌਜਵਾਨ ਗੱਲ ਕਰਨਾ, ਨੌਜਵਾਨ ਆਪਣੇ ਆਪ ਅੱਗੇ ਆਇਆ, ਇਹ ਬਹੁਤ ਵੱਡੀ ਗੱਲ ਹੈ, ਨੌਜਵਾਨਾਂ ਨੂੰ ਅੱਗੇ ਆਉਣਾ ਪਵੇਗਾ ਜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਅੱਗੇ ਲੈ ਕੇ ਜਾਣਾ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਜਿਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਗੁਰਬਾਣੀ ਵਿੱਚ ਦੱਸਿਆ ਹੋਇਆ ਵੀ ਆਪਾਂ ਕਿਵੇਂ ਮਾਲਕ ਨਾਲ ਮਿਲਾਪ ਕਰਨਾ ਹੈ, ਆਪਾਂ ਵੱਧ ਤੋਂ ਵੱਧ ਇਸੇ ਤਰ੍ਹਾਂ ਸੰਗਤ ਕਰਕੇ ਗੁਰੂ ਘਰ ਜਾ ਕੇ ਜੋ ਗੁਰਬਾਣੀ ਗੁਰੂ ਦੱਸਦੇ ਆਪਾਂ ਉਸ 'ਤੇ ਚੱਲਣਾ ਹੈ ਅਤੇ ਅਮਲ ਕਰਨਾ ਹੈ।
ਇਹੀ ਗੁਰੂ ਨਾਨਕ ਦੇਵ ਜੀ ਦਾ ਜੋ ਸੱਚ ਦਾ ਉਪਦੇਸ਼ ਆਪਾਂ ਉਸ ਨੂੰ ਕਮਾਉਣਾ ਹੈ। ਅੱਜ ਦੀ ਜਵਾਨੀ ਜਿਹੜੀ ਨਸ਼ੇ 'ਚ ਜਾ ਰਹੀ ਹੈ, ਉਹਦੀ ਗੱਲ ਕੌਣ ਕਰੂਗਾ? ਉਸ ਦੀ ਗੁਰਬਾਣੀ ਜੋ ਆਪਾਂ ਗੱਲ ਕਰਦੀ ਹੈ, ਉਸ ਤੋਂ ਬਚਣ ਲਈ ਆਪਾਂ ਨੂੰ ਕੀ ਕਰਨਾ ਪਵੇਗਾ? ਜੋ ਨਾਮ ਹੈ ਉਸ ਨੂੰ ਜਪਣਾ ਪਵੇਗਾ, ਕਿਉਂਕਿ ਸਭ ਤੋਂ ਵੱਡਾ ਮਹਾਰਾਜ ਕਹਿੰਦੇ ਨੇ ਵੀ ਦਾਰੂ ਕੀ ਕਹਿੰਦੇ ਨਾਮ। ਜਦੋਂ ਆਪਾਂ ਉਸ ਨੂੰ ਕਹਿੰਦੇ ਜਪਣਾ ਸ਼ੁਰੂ ਕਰਾਂਗੇ ਤਾਂ ਜੋ ਨਸ਼ਾ ਹੈ ਆਪਣੇ ਆਪ ਹੀ ਪਛਾਣ ਹੋ ਜਾਏਗਾ। ਅਤੇ ਜੋ ਜਵਾਨੀ ਅੱਜ ਕੱਲ੍ਹ ਦੀ ਇਹ ਮਾਲਕਾਲ ਪ੍ਰੇਰਿਤ ਹੋਵੇਗੀ, ਜਿਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਉਪਦੇਸ਼ ਕੀਤਾ ਹੈ, ਆਪਾਂ ਉਸ 'ਤੇ ਚੱਲਾਂਗੇ ਜੋ ਆਪਾਂ ਸਾਰਾ ਅੱਜ ਕਰ ਰਹੇ ਹਾਂ। ਜੋ ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ ਹੈ ਵੀ ਪ੍ਰੈਕਟੀਕਲੀ ਜੇ ਅਸੀਂ ਉਹਨਾਂ ਦੇ ਬਚਨਾਂ ਦੀ ਮੰਨਦੇ ਨਹੀਂ ਤਾਂ ਫਿਰ ਸਾਨੂੰ ਉਹ ਨਹੀਂ ਨਾ ਉਹਦਾ ਅਸਰ ਹੁੰਦਾ ਕੋਈ, ਕਿਉਂਕਿ ਜੋ ਕਹਿ ਰਹੇ ਨੇ ਤਾਂ ਉਹਦੇ 'ਤੇ ਅਮਲ ਕਰਨਾ ਪਵੇਗਾ ਸਾਨੂੰ। ਅਮਲ ਕਿਵੇਂ ਹੋਊਗਾ ਜੀ? ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਅਤੇ ਸਭ ਜੁਗ ਬਿਆ ਕੌਣ ਭਲੇ ਕੌਣ ਮੰਦੇ। ਸਾਨੂੰ ਸਾਰੇ ਧਰਮਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਹੈ, ਔਰ ਸਾਨੂੰ ਜੋ ਸਭ ਤੋਂ ਜ਼ਰੂਰੀ ਹੈ ਗੁਰੂ ਮੰਤਰ, ਕਿਉਂਕਿ ਹਰ ਜਗ੍ਹਾ ਇਹੀ ਲਿਖਿਆ ਹੈ, ਸੁਖਮਨੀ ਸਾਹਿਬ ਦੇ ਪਾਠ ਨੇ ਲਿਖਿਆ ਹੈ, ਸਿਮਰੋ ਸਿਮਰ ਸਿਮਰ ਸੁਖ ਪਾਓ ਕੱਲ ਕਲੇਸ਼ ਤਨਮਾਏ ਮਿਟਾਓ। ਸਾਨੂੰ ਵਾਹਿਗੁਰੂ ਦਾ ਸਿਮਰਨ ਸਵੇਰੇ ਸ਼ਾਮ ਕਰਨਾ ਚਾਹੀਦਾ। ਆਪਣੇ ਆਪ ਸਾਰੀ ਜਿੰਨੀਆਂ ਸਾਡੇ ਦੋਸ਼ ਹਨ, ਸਾਡੇ ਜਿੰਨੇ ਵੀ ਅਸੀਂ ਨਸ਼ੇ ਕਰਦੇ ਹਾਂ, ਆਪਣੇ ਆਪ ਹੀ ਛੁੱਟ ਜਾਣਗੇ। ਪਰਮਾਤਮਾ ਸਾਡੇ ਕੋਲ ਆਪਣੇ ਆਪ ਛੁਡਾਏਗਾ, ਔਰ ਸਾਨੂੰ ਜੋ ਹੈ ਪੂਰਾ ਪਰਮਾਤਮਾ 'ਤੇ ਭਰੋਸਾ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਜੋ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਅਤੇ ਜੇ ਅਸੀਂ ਨਾਮ ਜਪ ਲੱਗ ਪਈਏ ਤਾਂ ਸੰਸਾਰੀ ਨਸ਼ਿਆਂ ਤੋਂ ਮਨ ਸਾਡਾ ਆਪੇ ਪਿੱਛੇ ਹਟ ਜਾਏਗਾ। ਬਾਕੀ ਕਿ ਭਾਈ ਸਾਹਿਬ ਜੋ ਸਾਡੇ ਮੁਖੀ ਨੇ ਸਿੰਘ ਸਾਹਿਬ, ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਤੁਸੀਂ ਵੀ ਇਹਨਾਂ ਸਮਾਗਮਾਂ ਦੇ ਵਿੱਚ ਰੁੱਝੇ ਹੋਏ ਹੋ, ਸ਼੍ਰੀ ਕਰਤਾਰਪੁਰ ਸਾਹਿਬ ਸਾਰੀ ਸੰਗਤ ਹੁਣ ਚਾਹੁੰਦੀ ਅਸੀਂ ਜਾਈਏ, ਅਤੇ ਸੁਲਤਾਨਪੁਰ ਲੋਧੀ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਸਭ ਤੱਕ ਦਾ ਸੁਨੇਹਾ ਕੀ ਹੈ? ਇਹੀ ਭਾਈ ਸਾਹਿਬ ਜੀ, ਆਪਾਂ ਜਿੱਥੇ ਵੀ ਜਾ ਕੇ ਗੁਰੂ ਸਾਹਿਬਾਨਾਂ ਨੇ ਉਹਨਾਂ ਨੇ ਸੱਚ ਦਾ ਹੀ ਪ੍ਰਚਾਰ ਕੀਤਾ ਹੈ। ਇੱਥੇ ਵੀ ਜੇ ਉਹਨਾਂ ਸੱਚਾ ਸੌਦਾ ਕੀਤਾ, ਸਾਨੂੰ ਦੱਸਿਆ ਵੀ ਤੁਸੀਂ ਮਨ ਨੇ ਕਿਵੇਂ ਸੱਚਾ ਸੌਦਾ ਕਰਨਾ ਆ, ਕਿਹੜਾ ਧਨ ਹੈ ਜਿਹਦੇ ਨਾਲ ਵਪਾਰ ਕਰਨਾ ਆ। ਅਸੀਂ ਹੁਣ ਸਤਿਗੁਰੂ ਦੀ ਬਾਣੀ ਨੂੰ ਭੁੱਲ ਕੇ ਅਸੀਂ ਸੰਸਾਰ ਨਾਲ ਜੁੜ ਗਏ ਹਾਂ ਜੀ। ਜਦੋਂ ਸਤਿਗੁਰੂ ਦੀ ਬਾਣੀ ਨੂੰ ਪੜ੍ਹਾਂਗੇ ਨਾ ਜੀ, ਫਿਰ ਸਾਨੂੰ ਪਤਾ ਲੱਗਿਆ ਕਿਵੇਂ ਅਸੀਂ ਕਿਰਤ ਕਰਨੀ ਆ, ਕਿਵੇਂ ਵੰਡ ਛਕਣਾ ਆ, ਕਿਵੇਂ ਨਾਮ ਜਪਣਾ ਹੈ। ਹੁਣ ਨਾ ਤਾਂ ਕਿਰਤ ਕਰਨੀ ਆਉਂਦੀ ਸਾਨੂੰ ਜੀ, ਨਾ ਵੰਡ ਕੇ ਛਕ ਰਹੇ ਹਾਂ, ਅਤੇ ਨਾ ਹੀ ਅਸੀਂ ਨਾਮ ਜਪ ਰਹੇ ਹਾਂ। ਅਸੀਂ ਇਹੋ ਜਿਹੇ ਕਿਉਂ ਹੋ ਗਏ ਹਾਂ? ਇਹ ਸਤਿਗੁਰ ਦੀ ਬਾਣੀ ਤੋਂ ਦੂਰ ਹੋਣ ਕਰਕੇ ਜੀ, ਸੰਗਤ ਤੋਂ ਦੂਰ ਹੋਣ ਕਰਕੇ, ਸਤਿਗੁਰ ਦੀ ਬਾਣੀ ਤੋਂ ਦੂਰ ਹੋਣ ਕਰਕੇ। ਬਾਕੀ ਸਤਿਗੁਰ ਦੀ ਬਾਣੀ ਦਾ ਪ੍ਰਚਾਰ ਜਿਹੜਾ ਪ੍ਰੈਕਟੀਕਲੀ ਹੈ, ਵਿਆਕਰਨ ਦੇ ਮੁਤਾਬਕ ਤਾਂ ਆਪਾਂ ਅਰਥ ਕਰ ਰਹੇ ਹਾਂ, ਜਦੋਂ ਅਸੀਂ ਆਪਣੇ ਆਪ 'ਤੇ ਲਾਗੂ ਕਰਾਂਗੇ, ਆਪਣੇ ਆਪ ਕਮਾਵਾਂਗੇ ਨਾ, ਫਿਰ ਇਹ ਸਾਰਾ ਸੁਧਾਰ ਹੋਣਾ ਜੀ ਸਾਡਾ। ਅਸੀਂ ਦੂਸਰਿਆਂ ਨੂੰ ਸੁਣਾ ਰਹੇ, ਆਪ ਨਹੀਂ ਕਮਾ ਰਹੇ। ਅਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਹੀ ਗਿਆਨ ਦਿੱਤਾ ਵੀ ਦੂਸਰਿਆਂ ਨੂੰ ਛੱਡ ਕੇ ਆਪਣੇ ਆਪ ਨੂੰ ਪਹਿਲਾਂ ਝਾਤੀ ਮਾਰੋ, ਇਸ ਸਿਕਾਇਆਂ ਦੀ ਖੋਜ ਕਰੋ, ਜਦੋਂ ਆਪਣੇ ਆਪ ਨੂੰ ਸੁਧਾਰ ਲਓਗੇ ਸਾਰਾ ਸੰਸਾਰ ਸੁਧਰ ਜਾਏਗਾ। ਇਹ ਬਹੁਤ ਅਹਿਮ ਗੱਲ ਹੈਗੀ ਹੈ, ਬਹੁਤ ਧੰਨਵਾਦ ਤੁਹਾਡਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਬਹੁਤ ਸਾਰੇ ਸਮਾਗਮ ਹੈ ਜਿਨ੍ਹਾਂ ਦੀ ਕਵਰੇਜ ਤੁਸੀਂ ਲਗਾਤਾਰ ਦੇਖੀ ਹੈਗੀ ਹੈ। ਕਰਤਾਰਪੁਰ ਲਾਂਘੇ ਤੋਂ ਅਸੀਂ ਕਵਰੇਜ ਤੁਹਾਨੂੰ ਲਗਾਤਾਰ ਦਿਖਾਈ ਹੈ। ਇਸ ਸ਼ੋਅ ਦਾ ਨਾਮ ਟੂ ਦਾ ਪੁਆਇੰਟ ਹੈ। ਇਹਨਾਂ ਸਮਾਗਮਾਂ ਦੇ ਜ਼ਰੀਏ ਅਸੀਂ ਟੂ ਦਾ ਪੁਆਇੰਟ ਹੈ ਜਿਹੜੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਸਵਾਲਾਂ ਦੇ ਵਿਚਾਲੇ ਹੋ ਸਕਦਾ ਕਈ ਸਵਾਲ ਹੈ ਜਿਹੜੇ ਇਹਨਾਂ ਸਮਾਗਮਾਂ ਦੇ ਵਿਚਾਲੇ ਸਾਨੂੰ ਨਹੀਂ ਪੁੱਛਣੇ ਚਾਹੀਦੇ ਸੀਗੇ, ਪਰ ਉਹ ਸੰਗਤ ਦੀ ਜ਼ਰੂਰਤ ਹੈ, ਇਸ ਕਰਕੇ ਅਸੀਂ ਸਵਾਲ ਪੁੱਛੇ ਹੈ। ਕਈ ਸਵਾਲ ਇਹੋ ਜਿਹੇ ਹੈ ਜਿਹੜੇ ਇਸ ਮੌਕੇ ਨਹੀਂ ਆਉਣੇ ਚਾਹੀਦੇ ਸੀਗੇ, ਪਰ ਉਹਨਾਂ ਸਵਾਲਾਂ ਦੇ ਜਵਾਬ ਲੱਭਣੇ ਵੀ ਲਾਜ਼ਮੀ ਹੈ ਕਿ ਹੈ। ਇਸ ਕਰਕੇ ਗਰਾਊਂਡ ਜ਼ੀਰੋ 'ਤੇ ਆ ਕੇ ਸਟੂਡੀਓ ਤੋਂ ਬਾਹਰ ਆ ਕੇ ਟੂ ਦਾ ਪੁਆਇੰਟ ਕੀਤਾ ਗਿਆ, ਇੱਥੇ ਟੂ ਦਾ ਪੁਆਇੰਟ ਦੇ ਸਵਾਲ ਕੀਤੇ ਗਏ ਆ, ਉਹਨਾਂ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਹਰ ਵਰਗ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਟੂ ਦਾ ਪੁਆਇੰਟ ਤੋਂ ਇਲਾਵਾ ਤੁਸੀਂ ਹੋਰ ਸ਼ੋਅਜ਼ ਵੀ ਜਸ ਪੰਜਾਬੀ ਅਤੇ ਜਸ ਟੀ ਵੀ 'ਤੇ ਦੇਖੇ ਹੋਣਗੇ। ਉਹਨਾਂ ਸਮਾਗਮਾਂ ਜ਼ਰੀਏ ਅਸੀਂ ਹਰ ਗੱਲਬਾਤ ਹੈ ਜਿਹੜੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ ਅਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਕੋਸ਼ਿਸ਼ਾਂ ਦੇ ਵਿਚਾਲੇ ਬਹੁਤ ਸਾਰੀਆਂ ਭੁੱਲਾਂ ਸਾਡੇ ਤੋਂ ਵੀ ਹੋਈਆਂ ਹੋਣਗੀਆਂ, ਜਾਣੇ ਅਣਜਾਣੇ ਜਿਹੜੀਆਂ ਭੁੱਲਾਂ ਹੋਈਆਂ, ਅਸੀਂ ਉਸ ਦੀ ਮਾਫ਼ੀ ਮੰਗਦੇ ਹਾਂ। ਪਰ ਅਸੀਂ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਜੁੜਿਆ ਹਰ ਸਵਾਲ ਪੁੱਛਿਆ ਜਾਵੇ, ਅਤੇ ਬਾਬੇ ਨਾਨਕ ਦੀ ਧਰਤੀ ਸੁਲਤਾਨਪੁਰ ਲੋਧੀ ਤੋਂ ਬਹੁਤ ਸਾਰੇ ਸਵਾਲ ਕੀਤੇ ਆ, ਮੈਂ ਡੇਰਾ ਬਾਬਾ ਨਾਨਕ ਤੋਂ ਕਰਤਾਰਪੁਰ ਲਾਂਘੇ ਤੋਂ ਉੱਥੋਂ ਬਹੁਤ ਸਾਰੇ ਸਵਾਲ ਕੀਤੇ ਹੈਗੇ ਆ। ਉਮੀਦ ਕਰਦਾ ਕਿ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲੇ ਹੋਣਗੇ। ਜਸ ਪੰਜਾਬੀ ਦੀ, ਜਸ ਟੀ ਵੀ ਦੀ ਪੂਰੀ ਟੀਮ ਨੂੰ ਇਜਾਜ਼ਤ ਦਿਓ, ਤੁਹਾਡੇ ਤੋਂ ਅਸੀਂ ਇਜਾਜ਼ਤ ਮੰਗਦੇ ਹਾਂ, ਪਰ ਸਵਾਲ ਆ ਜਿਹੜੇ ਉਹ ਹਮੇਸ਼ਾ ਪੁੱਛਦੇ ਰਹਾਂਗੇ। ਜਿਹਨਾਂ ਸਵਾਲਾਂ ਦੇ ਜਵਾਬ ਭਵਿੱਖ ਵਿੱਚ ਨਹੀਂ ਮਿਲਦੇ ਹੈਗੇ ਤਾਂ ਫਿਰ ਇੱਥੇ ਆ ਕੇ ਸਵਾਲ ਪੁੱਛਾਂਗੇ, ਜੋ ਤੁਸੀਂ ਸੁਲਤਾਨਪੁਰ ਲੋਧੀ 'ਚ ਵਾਅਦੇ ਕੀਤੇ ਸੀਗੇ, ਕਰਤਾਰਪੁਰ ਲਾਂਘਾ ਖੋਲ੍ਹਣ ਵੇਲੇ ਵਾਅਦੇ ਕੀਤੇ ਸੀਗੇ, ਉਹ ਵਾਅਦੇ ਪੂਰੇ ਕਿਉਂ ਨਹੀਂ ਹੋਏ? ਇਸੇ ਵਾਅਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਜਸ ਪੰਜਾਬੀ ਦੀ, ਜਸ ਟੀ ਵੀ ਦੀ ਪੂਰੀ ਟੀਮ ਤੁਹਾਡੇ ਤੋਂ ਇਜਾਜ਼ਤ ਮੰਗਦੀ ਆ। ਧੰਨਵਾਦ।